the meaning of Shabad and Mantra. Shabad are just the words, and mantra are the same. So we doing Shabad and mantras just to make ourselves good. So we are doing this show always in Punjabi. So I'm going to in Punjabi. Our show name is Live Talk at 8 p.m. ਚ ਸਭ ਦਾ ਸਵਾਗਤ। ਅੱਜ ਆਪਾਂ ਗੱਲ ਕਰਨੀ ਹੈ ਕਿ ਸ਼ਬਦ ਤੇ ਮੰਤਰਾ ਦੇ ਵਿੱਚ ਕੀ ਡਿਫਰੈਂਸ ਹੈ, ਕਿਸ ਤਰ੍ਹਾਂ ਆਪਾਂ ਆਪਣੀ ਲਾਈਫ ਨੂੰ ਠੀਕ ਕਰ ਸਕਦੇ ਹਾਂ, ਅਤੇ ਜਿਹੜੇ ਆਪਣੇ ਸ਼ਬਦ ਤੇ ਮੰਤਰਾ ਹੁੰਦੇ ਨੇ ਇਹ ਸਾਡੇ ਲਾਈਫ ਦੇ ਵਿੱਚ ਕਿਸ ਤਰ੍ਹਾਂ ਰੋਲ ਪਲੇ ਕਰਦੇ ਨੇ, ਇਹਨਾਂ ਦਾ ਮੀਨਿੰਗ ਕੀ ਆ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜਿਹੜੀ ਸਾਡੀ ਲਾਈਫ ਹੈ ਇਸ ਸਾਨੂੰ ਪ੍ਰੋਬਲਮਸ ਆਉਂਦੀਆਂ ਹੀ ਨੇ। ਜਦੋਂ ਸਾਨੂੰ ਪ੍ਰੋਬਲਮਸ ਆਉਂਦੀਆਂ ਨੇ ਤਾਂ ਅਸੀਂ ਹਮੇਸ਼ਾ ਰੱਬ ਦਾ ਨਾਮ ਹੀ ਲੈਂਦੇ ਹਾਂ, ਅਤੇ ਰੱਬ ਦਾ ਨਾਮ ਜੋ ਆਪਾਂ ਲੈਂਦੇ ਹਾਂ ਉਹ ਵਰਡਸ ਦੇ ਥਰੂ ਹਮੇਸ਼ਾ ਲੈਂਦੇ ਹਾਂ। ਜਿੰਨੇ ਵੀ ਰਿਲੀਜਨ ਆ ਉਹ ਸਾਰੇ ਵਰਡਸ ਦਾ ਹੀ ਯੂਜ਼ ਕਰਦੇ ਆ ਜਦੋਂ ਆਪਾਂ ਰੱਬ ਦਾ ਨਾਮ ਲੈਂਦੇ। ਚਾਹੇ ਤੁਸੀਂ ਕਿਸੇ ਵੀ ਰਿਲੀਜਨ ਦੀ ਗੱਲ ਕਰ ਲਓ, ਸਾਰੇ ਰਿਲੀਜਨਸ ਦੇ ਧਾਰਮਿਕ ਗ੍ਰੰਥ ਨੇ। ਅਤੇ ਅੱਜ ਆਪਾਂ ਦੇਖਦੇ ਹਾਂ ਕਿ ਜੋ ਸ਼ਬਦ ਆਪਾਂ ਪੜ੍ਹਦੇ ਹਾਂ, ਜਿਸ ਤਰ੍ਹਾਂ ਮੰਨ ਲਓ ਮੇਰਾ ਹੁਣ ਸਿੱਖ ਰਿਲੀਜਨ ਆ, ਸਿੱਖ ਰਿਲੀਜਨ 'ਚ ਸ਼ਬਦ ਲੋਕ ਲੈ ਕੇ ਆਉਂਦੇ ਨੇ ਗੁਰਦੁਆਰਾ ਸਾਹਿਬ। ਜਦੋਂ ਜਾਂਦੇ ਨੇ, ਕੋਈ ਸਾਡਾ ਕੰਮ ਨਹੀਂ ਬਣਦਾ ਤਾਂ ਆਪਾਂ ਜਦੋਂ ਸ਼ਬਦ ਨੂੰ ਰੋਜ਼ ਪੜ੍ਹਦੇ ਹਾਂ ਅਤੇ ਸਾਡੀ ਜਿਹੜੀ ਨੈਗੇਟਿਵਿਟੀ ਆ ਉਹ ਠੀਕ ਹੋ ਜਾਂਦੀ ਆ। ਇਸੇ ਤਰੀਕੇ ਨਾਲ ਜਿਹੜੇ ਮੰਤਰਾ ਵੀ ਵਰਡਸ ਹੁੰਦੇ ਨੇ, ਉਹ ਵਰਡਸ ਹੁੰਦੇ ਨੇ ਜਿਸ ਤਰ੍ਹਾਂ ਸੰਸਕ੍ਰਿਤ ਦੇ ਵਰਡਸ ਤੁਸੀਂ ਕਹਿ ਲਓ। ਜਿਹੜਾ ਆਪਣਾ ਸੰਸਕ੍ਰਿਤ ਦੇ ਗ੍ਰੰਥ ਨੇ ਉਹਨਾਂ ਦੇ ਵਿੱਚ ਵਰਡਸ ਹੁੰਦੇ ਨੇ, ਉਹ ਜਦੋਂ ਆਪਾਂ ਰੀਡ ਕਰਦੇ ਹਾਂ ਅਤੇ ਰੀਡ ਕਰਨਾ ਕੀ ਹੁੰਦਾ ਕਿ ਸਾਡੇ ਜਿਹੜੇ ਆਸ-ਪਾਸ ਨੈਗੇਟਿਵਿਟੀ ਉਹ ਘਟਦੀ ਹੈ ਅਤੇ ਸਾਡਾ ਜਿਹੜਾ ਓਬਸਟੈਕਲਸ ਹੁੰਦੇ ਨੇ ਉਹ ਠੀਕ ਹੁੰਦੇ ਨੇ, ਜਾਂ ਆਪਣੇ ਘਰਾਂ ਦੇ ਵਿੱਚ ਕੋਈ ਜ਼ਿਆਦਾ ਜਿਹੜਾ ਥੋੜ੍ਹਾ ਪੈਨਿਕ ਵਾਲਾ ਮਾਹੌਲ ਰਹਿੰਦਾ ਹੈ ਉਹ ਠੀਕ ਹੋ ਜਾਂਦਾ, ਕੋਈ ਡਿਸਪਿਊਟਸ ਠੀਕ ਹੋ ਜਾਂਦੇ ਨੇ। ਇਹ ਮੀਨਸ ਆਪਾਂ ਗੱਲ ਇਹੀ ਕਰਨੀ ਅੱਜ ਕਿ ਇਹ ਜਿਹੜੇ ਸ਼ਬਦ ਨੇ ਜਾਂ ਮੰਤਰਾਂ ਨੇ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ, ਇਹ ਕਿਸ ਤਰ੍ਹਾਂ ਮੀਨਸ ਆਪਾਂ ਇੰਨਾ ਹਾਰਡ ਵਰਕ ਕਰਦੇ ਹਾਂ ਲਾਈਫ ਦੇ ਵਿੱਚ, ਇੰਨਾ ਕੰਮ ਕਰਦੇ ਹਾਂ, ਮਨੀ ਅਰਨ ਕਰਦੇ ਹਾਂ, ਘਰ ਬਣਾਉਂਦੇ ਹਾਂ, ਬਿਜ਼ਨਸ ਬਣਾਉਂਦੇ ਹਾਂ, ਪਰ ਉਹ ਚੀਜ਼ਾਂ ਸਾਡੀ ਲਾਈਫ 'ਚ ਹੈਲਪ ਨਹੀਂ ਕਰਦੀਆਂ। ਜਦੋਂ ਕੋਈ ਪ੍ਰੋਬਲਮ ਹੋਵੇ ਸਾਨੂੰ ਮੀਨਸ ਸ਼ਬਦ ਜਾਂ ਮੰਤਰਾਂ ਦਾ ਹੀ ਜਾਪ ਕਰਨਾ ਪੈਂਦਾ। ਹੁਣ ਸ਼ਬਦ ਹੁੰਦੇ ਕੀ ਨੇ? ਸ਼ਬਦ ਜਦੋਂ ਆਪਾਂ ਕੋਈ ਪੜ੍ਹਾਂਗੇ, ਜੋ ਤੁਸੀਂ ਜਾਓਗੇ ਸ਼ਬਦ ਲੈਣ ਅਤੇ ਸ਼ਬਦ ਦੀ ਤੁਸੀਂ ਵਿਆਖਿਆ ਦੇਖਣੀ ਹੈ। ਵਿਆਖਿਆ ਕੀ ਹੈ ਕਿ ਸ਼ਬਦ ਕਹਿ ਕੀ ਰਿਹਾ। ਜਿਹੜਾ ਵੀ ਆਪਾਂ ਸ਼ਬਦ ਪੜ੍ਹਾਂਗੇ ਉਹਦਾ ਮੀਨਸ ਕੋਈ ਮਤਲਬ ਹੋਏਗਾ। ਜਦੋਂ ਅਸੀਂ ਉਹ ਪਰਟੀਕੂਲਰ ਵਰਡਸ ਜਿਹੜੇ ਲਗਾਤਾਰ ਪੜ੍ਹਦੇ ਹਾਂ ਅਤੇ ਜਿਹੜੀ ਇੱਕ ਸਪੈਸ਼ਲ ਐਨਰਜੀ ਨੂੰ ਉਹ ਵਰਡਸ ਜਿਹੜੇ ਨੇ ਅਟਰੈਕਟ ਕਰਦੇ ਨੇ। ਇਸੇ ਤਰੀਕੇ ਨਾਲ ਸੇਮ ਸੰਸਕ੍ਰਿਤ ਭਾਸ਼ਾ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਕਿ ਜਿਹੜੀ ਸੰਸਕ੍ਰਿਤ ਭਾਸ਼ਾ ਵਾ ਉਹਦੇ ਵਿੱਚ ਵੀ ਜਿਹੜੇ ਮੰਤਰ ਹੁੰਦੇ ਨੇ, ਜਦੋਂ ਆਪਾਂ ਮੰਤਰ ਪੜ੍ਹਦੇ ਹਾਂ ਅਤੇ ਉਹ ਇੱਕ ਸਪੈਸ਼ਲ ਜਿਹੜੀ ਊਰਜਾ ਉਸ ਮੰਤਰ ਨਾਲ ਰਿਲੇਟਡ ਆ ਉਹਨੂੰ ਅਟਰੈਕਟ ਕਰਨਾ ਸ਼ੁਰੂ ਕਰ ਦਿੰਦੇ ਨੇ। ਮੀਨਸ ਜੋ ਵੀ ਆਪਾਂ ਬੋਲਦੇ ਹਾਂ, ਜੋ ਵੀ ਵਰਡਸ ਹੁੰਦੇ ਨੇ, ਜੇ ਤੁਸੀਂ ਅਸਲੀਅਤ ਦੇ ਵਿੱਚ ਦੇਖੋ, ਲਾਈਫ ਦੇ ਅਸਲੀਅਤ 'ਚ ਦੇਖੋ ਤਾਂ ਜਿਹੜੇ ਸਾਡੇ ਵਰਡਸ ਆਪਾਂ ਮੂੰਹੋਂ ਬੋਲਦੇ ਨੇ ਉਹੀ ਮੰਤਰ ਹੁੰਦੇ ਨੇ, ਉਹੀ ਸ਼ਬਦ ਹੁੰਦੇ ਨੇ। ਆਪਾਂ ਹੁਣ ਲਾਈਫ 'ਚ ਕਰਦੇ ਕੀ ਹਾਂ ਕਿ ਆਪਣੀ ਜਦੋਂ ਹੁਣ ਲਾਈਫ ਸਟਾਰਟ ਹੋ ਗਈ 6, 7, 8 ਈਅਰਸ ਤੋਂ ਸਾਨੂੰ ਮੀਨਸ ਸੁਰਤ ਆ ਗਈ। ਜਦੋਂ ਸਾਨੂੰ 6, 7, 8 ਈਅਰਸ ਤੋਂ ਸੁਰਤ ਆ ਗਈ ਤਾਂ ਅਸੀਂ ਦੇਖਣਾ ਸ਼ੁਰੂ ਕਰਦੇ ਹਾਂ, ਬੋਲਣਾ ਸ਼ੁਰੂ ਕਰਦੇ ਹਾਂ ਅਤੇ ਵਰਡਸ ਅਸੀਂ ਉਹ ਬੋਲਦੇ ਹਾਂ ਜੋ ਸਾਡੇ ਆਸ-ਪਾਸ ਦੇ ਲੋਕ ਬੋਲਦੇ ਉਹਨਾਂ ਤੋਂ ਆਪਾਂ ਸਿੱਖਿਆ ਹਾਸਲ ਕਰਦੇ ਹਾਂ। ਜੋ ਸਾਡਾ ਬ੍ਰੇਨ ਸੁਣੇਗਾ ਉਹੀ ਬੋਲੇਗਾ। ਜਿਹੜੇ ਆਪਾਂ ਵਰਡਸ ਬੋਲਦੇ ਹਾਂ, ਸ਼ਬਦ ਬੋਲਦੇ ਹਾਂ, ਉਹ ਇੱਕ ਮੰਤਰ ਹੀ ਹੁੰਦੇ ਆ। ਮੰਤਰ ਉਹ ਕਿਸ ਤਰ੍ਹਾਂ ਹੁੰਦੇ ਆ? ਕਿਉਂਕਿ ਜੋ ਆਪਾਂ ਸ਼ਬਦ ਬੋਲਣੇ ਆ ਉਹਨੇ ਕੀ ਕਰਨਾ, ਜਿਹੜੀ ਤੁਹਾਡੇ ਆਸ-ਪਾਸ ਊਰਜਾ ਆ ਉਹਨੂੰ ਅਟਰੈਕਟ ਕਰਨਾ ਸ਼ੁਰੂ ਕਰ ਦੇਣਾ। ਜੇ ਹੁਣ ਮੀਨਸ ਕਿਸੇ ਦੀ ਆਦਤ ਆ, ਮੀਨਸ ਆਪਣੇ ਮੋਸਟਲੀ ਜਿਹੜੇ ਪੰਜਾਬੀ ਨੇ ਜਾਂ ਆਪਾਂ ਜਿਹੜੇ ਵਿਲੇਜਿਸ 'ਚ ਰਹਿੰਦੇ ਹਾਂ ਅਤੇ ਮੀਨਸ ਚਾਹੇ ਉਹ ਸ਼ਹਿਰ ਦੇ ਵਿੱਚ ਵੀ ਰਹਿੰਦੇ ਨੇ, ਕਹਿਣ ਦਾ ਮਤਲਬ ਜਿਨ੍ਹਾਂ ਕੋਲ ਥੋੜ੍ਹੀ ਐਜੂਕੇਸ਼ਨ ਘੱਟ ਹੁੰਦੀ ਆ ਉਹ ਫਿਰ ਬੁੱਕਸ ਨਹੀਂ ਪੜ੍ਹ ਪਾਉਂਦੇ। ਉਹਨਾਂ ਦੇ ਇੱਕ ਨੋਰਮਲ ਵਰਡਸ ਹੀ ਹੁੰਦੇ ਆ ਲੋਕਾਂ ਵਾਲੇ, ਜੋ ਆਪਾਂ ਇੱਕ ਦੂਸਰੇ ਤੋਂ ਸੁਣ ਕੇ ਸਿੱਖੇ ਹੁੰਦੇ ਆ ਪਿਛਲੇ ਤੁਸੀਂ ਕਹਿ ਲਓ ਕਿ 500 ਸਾਲ ਤੋਂ ਕਹਿ ਲਓ, 1000 ਸਾਲ ਤੋਂ ਕਹਿ ਲਓ।
ਉਹੀ ਆਪਾਂ ਵਰਡਸ ਅੱਗੇ ਦੇ ਅੱਗੇ ਸਿੱਖਦੇ ਹਾਂ ਤੇ ਬੋਲਦੇ ਹਾਂ। ਜੇ ਕੋਈ ਐਜੂਕੇਟਡ ਬੰਦਾ ਐਂਟਰ ਹੋ ਜੇ ਤੁਹਾਡੀ ਸੁਸਾਇਟੀ 'ਚ, ਫਿਰ ਤੁਹਾਡੇ ਉਹ ਵਰਡਸ ਚੇਂਜ ਕਰ ਦਿੰਦਾ। ਤੇ ਪਰ ਜੇ ਐਜੂਕੇਟਡ ਬੰਦਾ ਕੋਈ ਨਹੀਂ ਹੈ ਆਸ-ਪਾਸ, ਤੇ ਤੁਹਾਡੇ ਵਰਡਸ ਉਹ ਸੇਮ ਹੀ ਰਹਿਣਗੇ। ਤੇ ਜੇ ਵਰਡਸ ਤੁਸੀਂ ਇੱਕ ਵਾਰ ਨੈਗੇਟਿਵ ਬੋਲਣੇ ਸ਼ੁਰੂ ਕਰਤੇ ਤੇ ਉਹ ਕੋਈ ਚੇਨ ਬਣ ਜਾਏਗੀ। ਚਾਹੇ ਤੁਸੀਂ ਪਿਛਲੇ 500 ਈਅਰਸ ਦੀ ਗੱਲ ਕਰ ਲਓ, ਜਿਨ੍ਹਾਂ ਨੇ ਨੈਗੇਟਿਵ ਵਰਡਸ ਆਪਣੇ ਆਸ-ਪਾਸ ਬੋਲਣੇ ਸ਼ੁਰੂ ਕਰਤੇ, ਤੇ ਉਹ ਅੱਜ ਵੀ ਨੈਗੇਟਿਵ ਵਰਡਸ ਹੀ ਬੋਲਦੇ ਹੋਣਗੇ। ਕਿਉਂਕਿ ਨੈਕਸਟ ਚੇਨ ਬਣ ਜਾਂਦੀ ਆ ਕਿ ਅੱਗੇ ਦੇ ਅੱਗੇ ਆਪਾਂ ਵਰਡ ਸੁਣਦੇ ਹਾਂ ਤੇ ਉਹੀ ਗੱਲ ਕਹਿੰਦੇ ਹਾਂ। ਜਦੋਂ ਆਪਾਂ ਹੁਣ ਜਿਹੜੇ ਵਰਡਸ ਆਪਾਂ ਸੁਣੇ ਹੁੰਦੇ ਨੇ ਉਹੀ ਆਪਾਂ ਬੋਲਦੇ ਹਾਂ, ਦੁਹਰਾਉਂਦੇ ਹਾਂ, ਤੇ ਚੀਜ਼ਾਂ ਵੀ ਸਾਡੇ ਆਸ-ਪਾਸ ਉਹ ਹੈਪਨ ਹੁੰਦੀਆਂ ਨੇ। ਉਹੀ ਜਿਹੜੀ ਇੱਕ ਊਰਜਾ ਅਟਰੈਕਟ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਹੁਣ ਪੰਜਾਬ ਦੀ ਹੀ ਗੱਲ ਕਰ ਲਈਏ, ਹੁਣ ਪੰਜਾਬ ਦੇ ਬਾਰੇ ਜਿਹੜੇ ਆਪਣੇ ਵਰਡਸ ਨੇ ਆਮ ਪਿੰਡਾਂ ਦੇ ਵਿੱਚ, ਇਹੀ ਆਪਾਂ ਕਹਿੰਦੇ ਹਾਂ ਕਿ ਇੱਥੇ ਹੈ ਨਹੀਂ ਕੁਛ, ਇੱਥੇ ਕੀ, ਇੱਥੋਂ ਚਲੇ ਜਾਓ, ਬਾਹਰ ਜਾ ਕੇ ਸੈਟਲ ਹੋ ਜਾਓ, ਇੱਥੇ ਨਹੀਂ ਹੈ ਕੁਛ, ਇੱਥੇ ਕੀ ਕਰਾਂਗੇ। ਇਹ ਕੀ ਹੋ ਗਏ, ਸਾਰੇ ਵਰਡਸ ਹੋ ਗਏ। ਜਦੋਂ ਆਪਾਂ ਇਹ ਵਰਡਸ ਬੋਲਤੇ ਤਾਂ ਹੋਣਾ ਕੀ ਆ ਕਿ એનર્ਜੀ ਸਾਰੀ ਸਾਡੇ ਆਸ-ਪਾਸ ਅਟਰੈਕਟ ਹੋ ਜਾਣੀ ਹੈ। ਇਹ ਹੁਣ ਵਰਡਸ ਜਿਹੜੇ ਨੇ ਇੱਕ ਬੰਦਾ ਨਹੀਂ ਬੋਲਦਾ। ਹੁਣ ਜੇ ਮੰਨ ਲਓ ਜੇ 10-11 ਹਜ਼ਾਰ ਪਿੰਡ ਨੇ, 10-11 ਹਜ਼ਾਰ ਦੇ ਵਿੱਚ ਜੇ ਇੱਕ ਪਿੰਡ ਦੀ ਆਪਾਂ ਐਵਰੇਜ ਪਾਪੂਲੇਸ਼ਨ ਜੇ 2000 ਵੀ ਲਾ ਲਈਏ, ਚਲੋ ਕਿਸੇ ਦੀ 8000 ਵੀ ਹੋ, 10000 ਵੀ ਹੋ, ਆਪਾਂ ਐਵਰੇਜ ਪਾਪੂਲੇਸ਼ਨ ਜੇ 2000 ਵੀ ਲਾ ਲਈਏ, ਤਾਂ 22000 ਜਿਹੜੇ ਬੰਦੇ ਨੇ ਲਗਾਤਾਰ ਇਹ ਵਰਡਸ ਬੋਲ ਰਹੇ ਨੇ, ਲਗਾਤਾਰ ਆਸ-ਪਾਸ ਇਨਵਾਇਰਮੈਂਟ 'ਚ। ਇੱਥੇ ਕੀ, ਇੱਥੇ ਹੈ ਨਹੀਂ ਕੁਛ, ਇੱਥੇ ਇੱਦਾਂ, ਇੱਥੇ ਉੱਦਾਂ। ਤੇ ਕੀ ਉਹ ਨਾ ਹੋਏਗਾ, ਉਹ ਇਹਨਾਂ ਕੀ ਆ, એનર્ਜੀ। ਜੇ 22000 ਲੋਕ ਇਹ ਗੱਲ ਕਹਿਣਗੇ ਲਗਾਤਾਰ, ਤੇ ਊਰਜਾ ਸਾਰੀ ਸਾਡੇ ਆਸ-ਪਾਸ ਪੰਜਾਬ ਦੇ ਵਿੱਚ ਆ ਜਾਏਗੀ ਕਿ ਸਾਨੂੰ ਮੀਨਜ਼ ਮਾਈਂਡ ਦੇ ਵਿੱਚ ਚੀਜ਼ਾਂ ਪੂਰੀ ਤਰ੍ਹਾਂ ਫਿੱਟ ਹੋ ਜਾਣਗੀਆਂ ਕਿ ਇੱਥੇ ਹੈ ਨਹੀਂ ਕੁਛ। ਸਾਨੂੰ ਜਿਹੜਾ ਅਗਲਾ ਵਿਜ਼ਨ ਆਉਣਾ ਬੰਦ ਹੋ ਜਾਏਗਾ। ਜਿਹੜੀ ਸਾਡੀ ਦੂਰ ਦ੍ਰਿਸ਼ਟੀ ਆ ਉਹ ਕੀ ਆ, ਖਤਮ ਹੋ ਜਾਏਗੀ। ਜਿਹੜੀ ਸਾਡੀ ਜਿਹੜੀ ਦੂਰ ਦ੍ਰਿਸ਼ਟੀ ਹੈ, ਦੂਰੋਂ ਇੱਦਾਂ ਬੈਠੇ ਸੋਚਦੇ ਹਾਂ ਕਿ ਅੱਜ ਸਾਡੇ ਬੱਚੇ ਜੇ 10 ਸਾਲ ਦੇ ਆ, ਕੱਲ੍ਹ ਨੂੰ ਇਹਨਾਂ ਨੇ 17-18 ਸਾਲ ਦੇ ਹੋਣਾ ਆ। ਤੇ ਆਪਾਂ ਹੁਣ ਇੱਥੇ ਕੰਮ ਕੋਈ ਦੇਖੀਏ, ਇੰਗਲਿਸ਼ ਸਕੂਲ 'ਚ ਪੜ੍ਹਦੇ ਨੇ। ਪਹਿਲਾਂ ਚਲੋ ਸਾਡੇ ਵਾਹੀ ਦੇ ਕੰਮ ਸੀ, ਅਸੀਂ ਤਾਂ ਵਾਹੀ ਦੇ ਹਿਸਾਬ ਨਾਲ ਚੱਲ ਪਏ। ਤੇ ਇਹ ਹੁਣ ਅੱਗੇ ਜਦੋਂ ਪੜ੍ਹਨਗੇ ਲਿਖਣਗੇ, ਇਹਨਾਂ ਨੂੰ ਉਸ ਤਰ੍ਹਾਂ ਦਾ ਆਪਾਂ ਇੱਕ ਵਰਕ ਬਣਾ ਕੇ ਦੇਣਾ। ਆਪਾਂ ਉਸ ਹਿਸਾਬ ਨਾਲ ਇੱਕ ਲੈਂਡ ਖਰੀਦੀਏ, ਉਸ ਹਿਸਾਬ ਨਾਲ ਇੱਕ ਬਿਜ਼ਨਸ ਦੇਖੀਏ, ਕੋਈ ਮਾਲ ਦੇਖੀਏ, ਮੀਨਸ ਕੋਈ ਜਾਂ ਕੋਈ ਹੋਰ ਬਿਜ਼ਨਸ ਦੇਖੀਏ, ਕੋਈ ਜੋ ਆਪਣੇ ਬੱਚਿਆਂ ਵਾਸਤੇ ਦੀ ਜਿਹੜੀ ਲਾਈਫ ਆ ਉਹ ਪੜ੍ਹਨ ਲਿਖਣ ਦੇ ਹਿਸਾਬ ਨਾਲ ਆਪਾਂ ਉਹਨੂੰ ਬਿਜ਼ਨਸ ਦੇ ਸਕੀਏ। ਇਹ ਕੀ ਹੋ ਗਿਆ, ਇਹਨੂੰ ਫੋਰਕਾਸਟਿੰਗ ਕਹਿ ਤਾ ਤੁਸੀਂ। ਇਹ ਕੀ ਆ, ਇਹ ਵਰਡਸ ਆ, ਇਹ ਜਸਟ ਆਰ ਦਾ ਵਰਡਸ ਦੈਟ ਯੂ ਕੈਨ ਫੋਰਕਾਸਟ ਜਸਟ ਯੂਰ ਟੀਨਸ ਤੋ ਇਸ ਕਰਕੇ ਕੀ ਆ ਕਿ ਜਿਹੜੇ ਵੀ ਤੁਹਾਡੇ ਵਰਡਸ ਹੁੰਦੇ ਨੇ ਉਹ ਤੁਹਾਡੇ ਬ੍ਰੇਨ 'ਚ ਆਉਣੇ ਬੰਦ ਹੋ ਜਾਂਦੇ ਨੇ। ਜਦੋਂ ਤੁਸੀਂ 22000 ਲੋਕ ਇਕੱਠੇ ਇਹੀ ਗੱਲ ਕਰਦੇ ਨੇ, ਤਾਂ ਉਹ ਸਾਰਿਆਂ ਦੇ ਬ੍ਰੇਨਸ ਦੀਆਂ ਦਿਵਯ ਦ੍ਰਿਸ਼ਟੀ ਜਿਹੜੀ ਆ, ਦਿਵਯ ਦ੍ਰਿਸ਼ਟੀ ਚਲੋ ਹੁੰਦੀ ਨਹੀਂ ਕਿਸੇ 'ਚ, ਦੂਰ ਦ੍ਰਿਸ਼ਟੀ ਜਿਹੜੀ ਹੁੰਦੀ ਆ ਉਹ ਪੂਰੀ ਤਰ੍ਹਾਂ ਜਿਹੜੀ ਡੰਪ ਹੋ ਜਾਂਦੀ ਹੈ। ਫਿਰ ਆਪਾਂ ਕੋਈ ਸੋਚ ਨਹੀਂ ਪਾਉਂਦੇ, ਫਿਰ ਸਾਡੇ ਅੱਗੇ ਕੁਛ ਨਹੀਂ ਰਹਿੰਦਾ। ਫਿਰ ਅਸੀਂ ਜਦੋਂ ਸੋਚ ਨਹੀਂ ਪਾਉਂਦੇ ਤਾਂ ਸਾਡੇ 'ਤੇ ਡਿਪਰੈਸ਼ਨ ਆਉਂਦੇ ਨੇ। ਡਿਪਰੈਸ਼ਨ 'ਚ ਮਾਈਂਡ ਕੰਮ ਨਹੀਂ ਕਰਦਾ, ਮਾਈਂਡ ਨਾ ਕੰਮ ਕਰੇ ਤਾਂ ਬਿਮਾਰੀਆਂ ਆ ਜਾਂਦੀਆਂ ਨੇ। ਅਤੇ ਇੱਕ ਜੇ ਮੀਨਸ ਸਾਡਾ ਮਾਈਂਡ ਜਾਂ ਬ੍ਰੇਨ ਜਦੋਂ ਕੰਮ ਨਹੀਂ ਕਰਦਾ ਤਾਂ ਸਾਨੂੰ ਬੋਲਣ ਦਾ ਨਹੀਂ ਪਤਾ ਲੱਗਦਾ। ਸਾਡੇ ਘਰਾਂ 'ਚ ਜਿਹੜੇ ਪਿੰਡਾਂ 'ਚ ਨੇ ਬਹੁਤ ਸਾਰੇ ਝਗੜੇ ਬਣ ਜਾਂਦੇ ਨੇ। ਇਹ ਸਾਰੇ ਸੇਮ ਹੈਪਨ ਹੁੰਦਾ, ਬਿਲਕੁਲ ਸੇਮ। ਕਿਉਂਕਿ ਜਦੋਂ ਤੁਹਾਡੇ ਆਸ-ਪਾਸ ਮੀਨਸ ਐਨਰਜੀ ਤੁਸੀਂ ਆਪ ਖਿੱਚ ਲਈ, ਜੋ ਵਰਡਸ ਕਹੀ ਗਏ ਉਹੀ ਐਨਰਜੀ ਆ ਗਈ, ਤਾਂ ਸਾਰਿਆਂ ਦੀ ਜ਼ਿੰਦਗੀ ਸੇਮ ਹੀ ਹੋਏਗੀ। ਚਾਹੇ ਉਹਦੇ ਕੋਲ 1 ਕਰੋੜ ਆ ਬੈਂਕ 'ਚ, ਚਾਹੇ 10 ਕਰੋੜ ਆ ਜਾਂ 20 ਕਰੋੜ। ਫਿਰ ਕੁਛ ਚੇਂਜ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਟਾਈਮ ਆਪਾਂ ਆਪਣੇ ਬ੍ਰੇਨ ਨੂੰ ਇੱਕ ਚੰਗੀ ਐਨਰਜੀ ਵਿੱਚ ਨਾ ਲੈ ਕੇ ਜਾਈਏ। ਹੁਣ ਚੰਗੀ ਐਨਰਜੀ 'ਚ ਲੈ ਕੇ ਕਿੱਥੇ ਜਾਵਾਂਗੇ। ਹੁਣ ਆਪਣੇ ਪੰਜਾਬ ਦੇ ਵਿੱਚ ਤਾਂ ਹੁਣ ਸਾਰੇ ਗੱਲ ਇਹੀ ਹੋ ਰਹੀ ਆ। ਇਹ ਇੱਕ ਚੰਗੀ ਐਨਰਜੀ ਸਿਰਫ ਇਹੀ ਬਚਦੀ ਜਿਹੜੇ ਐਜੂਕੇਟਡ ਲੋਕ ਆ। ਹੁਣ ਐਜੂਕੇਟਡ ਲੋਕਾਂ ਦੇ ਵਿੱਚ ਰਹਿਣਾ ਔਖਾ ਹੁੰਦਾ। ਜਿਹੜੇ ਹੁਣ ਆਪਣੇ ਵਿਲੇਜ ਨੇ, ਇੱਥੇ ਸਾਰਿਆਂ ਦੇ ਆਪਣੇ ਬਿਜ਼ਨਸ ਨੇ ਫਾਰਮਿੰਗ ਦੇ। ਹੁਣ ਇੱਥੇ ਆਪਣੇ ਵੱਡੇ ਮਕਾਨ ਨੇ, ਮਸ਼ੀਨਰੀ ਆ ਪੂਰੀ, ਅਤੇ ਆਪਾਂ ਹੁਣ ਇੱਕ ਸਿਟੀ 'ਚ ਜਾ ਕੇ ਰਹਿ ਨਹੀਂ ਸਕਦੇ ਕਿਉਂਕਿ ਅਸੀਂ ਯੂਜ਼ ਟੂ ਨਹੀਂ। ਸਿਟੀ ਦੇ ਏਰੀਆ ਜਿਹੜੇ ਆ ਬਹੁਤ ਕੰਜਸਟਡ ਹੁੰਦੇ ਆ, ਉੱਥੇ ਜਿਹੜੇ ਵਿਲੇਜ ਦੇ ਲੋਕਾਂ ਨੂੰ ਰਹਿਣਾ ਹੀ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਕਿਤੇ ਹੋਰ ਮੂਵ ਵੀ ਨਹੀਂ ਹੋ ਸਕਦੇ। ਅਤੇ ਇਸ ਕਰਕੇ ਜਿਹੜੀ ਸਾਡੀ ਐਨਰਜੀ ਆਪਾਂ ਇਕੱਠੀ ਕਰ ਲਈ, ਵਰਡਸ ਜਿਹੜੇ ਨਹੀਂ ਬੋਲਣੇ ਸੀ ਉਹ ਬੋਲੀ ਗਏ, ਅਤੇ ਉਹਦੇ ਨਾਲ ਕੀ ਹੋ ਗਿਆ, ਜਿਹੜੀ ਇੱਕ ਪੂਰੀ ਤਰ੍ਹਾਂ ਆਪਾਂ ਮੀਨਸ ਬਲੋਕ ਹੋ ਗਏ।
ਫਿਰ ਆਪਾਂ ਹੁਣ ਕੀ ਕਰਾਂਗੇ? ਹੁਣ ਜਦੋਂ ਆਪਾਂ ਮੀਨਸ ਬਲੌਕ ਹੋ ਗਏ, ਵੈਨ ਵੀ ਆਰ ਬਲੌਕ ਤੇ ਫਿਰ ਆਪਾਂ ਕੀ ਕਰਾਂਗੇ? ਤੇ ਫਿਰ ਸਾਨੂੰ you have to move to some holy place and say for mantra, so you can remove your negativity। ਤੇ ਫਿਰ ਸਾਨੂੰ ਕੀ ਹੋਏਗਾ ਕਿ ਆਪਣੀ ਨੈਗੇਟਿਵਿਟੀ ਰਿਮੂਵ ਕਰਨ ਵਾਸਤੇ ਕਿਸੇ ਹੌਲੀ ਪਲੇਸ 'ਤੇ, ਕਿਸੇ ਗੁਰਦੁਆਰੇ ਮੰਦਿਰ ਜਾਣਾ ਪਏਗਾ, ਉਹਨਾਂ ਨੂੰ ਦੱਸਣਾ ਪਏਗਾ ਕਿ ਸਾਡੇ ਇਸ ਤਰ੍ਹਾਂ ਘਰ ਦੇ ਵਿੱਚ ਅਸੀਂ ਨੈਗੇਟਿਵਿਟੀ 'ਚ ਘਿਰ ਗਏ ਹਾਂ। ਫਿਰ ਉਹ ਜਿਹੜੇ ਤੁਹਾਨੂੰ ਸ਼ਬਦ, ਇੱਕ ਨਵੇਂ ਸ਼ਬਦ ਦੇਣਗੇ ਜਿਹੜੇ ਤੁਸੀਂ ਹਜੇ ਤੱਕ ਜ਼ਿੰਦਗੀ 'ਚ ਬੋਲੇ ਨਹੀਂ। ਫਿਰ ਜਦੋਂ ਤੁਸੀਂ ਉਹ ਦਿੱਤੇ ਹੋਏ ਉਹਨਾਂ ਦੇ ਸ਼ਬਦ ਬੋਲੋਗੇ, ਫਿਰ ਉਹ ਸ਼ਬਦ ਜਿਹੜੇ ਹੌਲੀ ਹੌਲੀ ਊਰਜਾ, ਜਿਹੜੀ ਨਵੀਂ ਊਰਜਾ ਲੈ ਕੇ ਆਉਣਗੇ। ਉਹ ਸ਼ਬਦਾਂ ਦੇ ਵਿੱਚ ਕੀ ਹੁੰਦਾ, ਮਤਲਬ ਕੀ ਉਹ ਸ਼ਬਦ ਦਾ? ਮੰਨ ਲਓ ਆਪਾਂ ਇੱਕ ਪੰਜਾਬੀ ਗੱਲ ਕਰੀਏ ਤਾਂ ਜੇ ਆਪਾਂ ਕੋਈ ਸ਼ਬਦ ਲੈ ਕੇ ਆਏ, ਸ਼ਬਦ ਦਾ ਮਤਲਬ ਇਹ ਹੋਏਗਾ ਕਿ ਸਾਡੇ 'ਤੇ ਕਿਰਪਾ ਰਹੇ, ਸਾਡਾ ਜਿਹੜਾ ਬ੍ਰੇਨ ਆ ਉਹਨੂੰ ਤਾਕਤ ਮਿਲੇ, ਸਾਡੇ ਵਿਚਾਰ ਠੀਕ ਰਹਿਣ, ਸਾਨੂੰ ਜਿਹੜੀ ਮੱਤ ਬੁੱਧ ਮਿਲੇ। ਸ਼ਬਦ ਸਾਰੇ ਆਪਾਂ ਠੀਕ ਬੋਲਦੇ ਹੈ। ਹੁਣ ਇਹ ਸ਼ਬਦ ਆਪਾਂ ਕੀ ਹੁੰਦੇ ਆ, ਜ਼ਿੰਦਗੀ 'ਚ ਕਦੇ ਬੋਲੇ ਨਹੀਂ ਹੁੰਦੇ। ਜਦੋਂ ਫਿਰ ਆਪਾਂ ਠੀਕ ਸ਼ਬਦ ਬੋਲਣ ਵਾਸਤੇ ਸਾਨੂੰ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਪੈਂਦਾ, ਸ਼ਬਦ ਲਿਆਉਣਾ ਪੈਂਦਾ, ਬੋਲੀਏ ਕੀ ਹੁਣ। ਉਹ ਸ਼ਬਦ ਕੀ ਕਰਦੇ? ਫਿਰ ਤੁਹਾਡੇ ਊਰਜਾ ਜਿਹੜੀ ਮੀਨਸ ਆਸ-ਪਾਸ ਠੀਕ ਕਰਦੇ ਨੇ। ਉਹ ਊਰਜਾ ਉਹ ਠੀਕ ਤਾਂ ਨਹੀਂ ਹੁੰਦੀ ਜਲਦੀ, ਕਿਉਂਕਿ ਉਹ ਸ਼ਬਦ ਬਹੁਤ ਲੋਕਾਂ ਨੇ ਇਕੱਠ 'ਚ ਬੋਲੇ ਹੁੰਦੇ ਨੇ। ਜੇ ਆਪਾਂ ਕਹਿੰਦੇ ਪੰਜਾਬ 'ਚ ਹੈ ਹੀ ਕੁਛ ਨਹੀਂ, ਇੱਥੇ ਲੋਕ ਕੀ ਆ, ਪੜ੍ਹਨ ਦਾ ਫਾਇਦਾ ਕੀ, ਉਹ ਇੱਦਾਂ ਆ ਉੱਦਾਂ ਆ। ਅਸੀਂ ਨੈਗੇਟਿਵਿਟੀ ਟੋਕਰੇ ਭਰ ਕੇ ਆਪਣੇ ਆਲੇ ਦੁਆਲੇ ਜਾਂ ਕੀਤੀ ਹੁੰਦੀ, ਅਤੇ ਫਿਰ ਉਹ ਮੀਨਸ ਚਮਚਿਆਂ ਨਾਲ ਆਪਾਂ ਜੋ ਚੱਕਾਂਗੇ ਤਾਂ ਕਿੱਥੋਂ ਚਲੀ ਜਾਓ। ਫਿਰ ਤਾਂ ਉਹਨੂੰ ਹੁਣ ਸਾਲ 2 ਸਾਲ ਲੱਗਣਗੇ, ਸਾਨੂੰ ਸੋਚਣਾ ਹੀ ਪਏਗਾ ਕਿ ਹੁਣ ਇੰਨੀ ਨੈਗੇਟਿਵਿਟੀ ਜੇ ਆ ਗਈ ਤਾਂ ਉਹਨੂੰ ਹੁਣ ਆਪਾਂ ਠੀਕ ਕਰਨਾ ਹੈ। ਅਤੇ ਜਿਹੜੇ ਹੁਣ ਸ਼ਬਦ ਲਿਆਵਾਂਗੇ, ਸ਼ਬਦ ਵੀ ਆਪਾਂ ਕਿੰਨੇ ਕੁ ਮਿੰਟ ਪੜ੍ਹ ਲਾਂਗੇ? 5 ਮਿੰਟ ਪੜ੍ਹ ਲਾਂਗੇ। ਇੱਕ ਤਾਂ ਗੱਲ ਆਪਾਂ 8 ਘੰਟੇ ਕਰਦੇ ਹਾਂ। ਜੇ 8 ਘੰਟੇ ਜਿਹੜੇ ਆਪਾਂ ਸ਼ਬਦ ਬੋਲਣਾ, ਮੂੰਹ 'ਚੋਂ ਅੱਖਰ ਬੋਲਣਾ, ਅੱਖਰ ਦਾ ਹੀ ਮਤਲਬ ਹੁੰਦਾ, ਜੋ ਅੱਖਰ ਬੋਲਦੇ ਆ ਉਹੀ ਸਾਡੇ ਆਸ-ਪਾਸ ਊਰਜਾ ਆਏਗੀ। ਜੇ ਅਸੀਂ 8 ਘੰਟੇ ਜਿਹੜੀ ਅੱਖਰ ਬੋਲੇ, ਨੈਗੇਟਿਵ ਬੋਲੇ, ਤਾਂ ਜਿਹੜੇ 5 ਮਿੰਟ ਆਪਾਂ ਸ਼ਬਦ ਚੰਗਾ ਬੋਲਿਆ, ਤੇ ਹੁਣ ਤੁਸੀਂ 8 ਘੰਟਿਆਂ 'ਚੋਂ 5 ਮਿੰਟ ਕੱਢ ਦਿਓ, ਹੁਣ ਉਹ ਐਨਰਜੀ ਕਿੰਨੀ ਕੁ ਆ ਜਾਏਗੀ? ਉਹ ਤਾਂ ਉੱਥੇ ਹੀ ਰਹੇਗੀ, ਮੀਨਸ ਕੋਈ ਫਰਕ ਆਏਗਾ ਹੀ ਨਹੀਂ। ਇਸ ਤਰ੍ਹਾਂ ਜਿਹੜੇ ਸ਼ਬਦ ਇਹ ਮੀਨਸ ਕੰਮ ਕਰਦੇ ਨੇ। ਸਾਨੂੰ ਪਹਿਲਾਂ ਤਾਂ ਇਹੀ ਗੱਲ ਸਮਝਣੀ ਪਏਗੀ, ਜਦੋਂ ਆਪਾਂ ਕੋਈ ਵੀ ਪਾਠ ਕਰਦੇ ਹਾਂ, ਕੋਈ ਮੰਤਰਾਂ ਦਾ ਜਾਪ ਕਰਦੇ ਹਾਂ, ਪਹਿਲਾਂ ਸਾਨੂੰ ਇਹ ਦੇਖਣਾ ਪਏਗਾ ਕਿ ਜਦੋਂ ਅਸੀਂ ਪਾਠ ਸ਼ੁਰੂ ਕਰਤੇ ਜਾਂ ਮੰਤਰਾਂ ਦੇ ਜਾਪ ਸ਼ੁਰੂ ਕਰਦੇ, ਤੇ ਅਸੀਂ ਕੋਈ ਵੀ ਜਿਹੜਾ ਨੈਗੇਟਿਵ ਕੰਮ ਨਹੀਂ ਕਰਨਾ। ਇਹ ਨਹੀਂ ਗਾ ਕਿ ਉੱਥੇ ਤੁਸੀਂ ਜਾ ਕੇ ਆਪਾਂ ਇਕੱਠੇ ਹੋ ਜਾਈਏ ਅਤੇ ਕਿਸੇ ਨੂੰ ਡਾਊਨ ਕਰਨ ਦੀ ਸਾਜ਼ਿਸ਼ ਸ਼ੁਰੂ ਕਰ ਦਈਏ, ਅਤੇ ਉੱਧਰੋਂ ਆਪਾਂ ਘਰ ਬੈਠੇ ਕਹੀਏ ਜੀ ਅਸੀਂ ਤਾਂ ਰੋਜ਼ ਦੇ 100 ਪਾਠ ਕਰ ਲੈਂਦੇ ਹਾਂ। ਕੀ ਉਹ ਕਰੋਗੇ? ਕਿਉਂਕਿ ਜਿਹੜੇ ਵਰਡਸ ਅਸੀਂ ਮੂੰਹੋਂ ਬੋਲਨੇ ਆ ਉਹੀ ਤਾਂ ਕੰਮ ਕਰਨੇ ਆ। ਜੇ ਤੁਸੀਂ ਆਪਾਂ ਜਿਹੜੇ ਵੀ ਕੰਮ ਕਰਦੇ ਹਾਂ, ਜੇ ਉਹਦੇ 'ਚ ਆਪਾਂ ਨੈਗੇਟਿਵਿਟੀ ਜ਼ਿਆਦਾ ਕਰਤੀ, ਹੁਣ ਇੱਕ ਤਾਂ ਨੈਗੇਟਿਵ ਸ਼ਬਦ ਆਪਾਂ ਬੋਲਦੇ ਹਾਂ, ਉਹਦੇ ਨਾਲ ਕੀ ਹੁੰਦਾ, ਇਹ ਪਹਿਲਾਂ ਤਾਂ ਨੈਗੇਟਿਵ ਪਾਵਰ ਆਉਂਦੀ ਆ, ਫਿਰ ਹੀ ਕੁਛ ਅੱਗੇ ਕਿਸੇ ਦਾ ਕੁਛ ਵਿਗੜੇਗਾ। ਪਰ ਜਦੋਂ ਆਪਾਂ ਸਿੱਧੀ ਮੀਨਸ ਸਾਜ਼ਿਸ਼ ਹੀ ਕਰ ਦਿੰਦੇ ਹਾਂ, ਜਦੋਂ ਆਪਾਂ ਸਿੱਧਾ ਹੀ ਮੀਨਸ ਕਹਿਣ ਲੱਗ ਜਾਂਦੇ ਹਾਂ, ਉਸ ਬੰਦੇ ਨੂੰ ਆਪਾਂ ਥੱਲੇ ਰੱਖੀਏ, ਉਸ ਬੰਦੇ ਨੂੰ ਉੱਤੇ ਰੱਖੀਏ, ਅਤੇ ਫਿਰ ਤਾਂ ਉਹ ਵਰਡਸ ਤੋਂ ਵੀ ਉੱਤੇ ਵਾਲੀ ਗੱਲ ਹੋ ਗਈ। ਫਿਰ ਤਾਂ ਉਹ ਚੀਜ਼ਾਂ ਨੂੰ ਤਾਂ ਕੱਟਣਾ ਹੀ ਬਹੁਤ ਔਖਾ। ਫਿਰ ਤਾਂ ਆਪਾਂ ਕਦੇ ਦੁੱਖਾਂ 'ਚੋਂ ਨਿਕਲ ਹੀ ਨਹੀਂ ਸਕਦੇ ਜਿੰਨਾ ਟਾਈਮ ਜੇ ਅਸੀਂ ਸਿੱਧਾ ਹੀ ਜਦੋਂ ਕਹਿਣ ਲੱਗ ਜਾਂਦੇ ਹਾਂ, ਉਹਨੂੰ ਆਪਾਂ ਇੱਥੇ ਰੱਖੀਏ, ਇੱਥੇ ਕੁ ਜੇ ਰੱਖੀਏ, ਉਹਨੂੰ ਆਪਾਂ ਇੱਥੇ ਕੁ ਜੇ ਰੱਖੀਏ। ਕਈ ਵਾਰ ਤਾਂ ਲੋਕਾਂ ਨੇ ਗਰੁੱਪਾਂ ਦੇ ਨਾਮ ਵੀ ਬਣਾਏ ਹੋਏ ਨੇ, ਉਹਨੂੰ ਆਪਾਂ ਇਸ ਪਾਸੇ ਪਾ ਦਈਏ, ਉਹਨੂੰ ਆਪਾਂ ਇਸ ਪਾਸੇ ਪਾ ਦਈਏ। ਇਹ ਚੀਜ਼ਾਂ ਜਿਹੜੀਆਂ ਟੋਟਲੀ ਸਾਡੀ ਸੁਸਾਇਟੀ ਨੂੰ ਖ਼ਤਮ ਕਰ ਦਿੰਦੀਆਂ ਨੇ, ਡਿਸਟਰੋਏ ਕਰ ਦਿੰਦੀਆਂ ਨੇ। ਕਿਉਂਕਿ ਜੋ ਆਪਣੇ ਗੁਰੂ ਸੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਉਹਨਾਂ ਨੇ ਜਦੋਂ ਆਪਦੇ ਕੰਮ ਸ਼ੁਰੂ ਕੀਤੇ ਤਾਂ ਉਹਨਾਂ ਨੇ ਗ੍ਰੰਥ ਵੀ ਤਾਂ ਹੀ ਲਿਖੇ ਸੀ ਨਾਲ, ਕਿਉਂਕਿ ਜਿਹੜੇ ਸ਼ਬਦਾਂ ਨੂੰ ਉਚਾਰਨਾ ਜ਼ਰੂਰੀ ਸੀ, ਉਹ ਸ਼ਬਦਾਂ ਨੂੰ ਉਚਾਰਿਆ ਗਿਆ, ਅਤੇ ਉਹਨਾਂ ਨਾਲ ਕੀ ਹੈ, ਜਿਹੜੀ ਆਸ-ਪਾਸ ਤਾਕਤ ਜਿਹੜੀ ਠੀਕ ਰਹੀ। ਉਹ ਵੀ ਤਾਂ ਮੀਨਸ ਹੋ ਸਕਦਾ ਸੀ ਕਿ ਉਹ ਵੀ ਇਸ ਤਰ੍ਹਾਂ ਕਰ ਸਕਦੇ ਕਿ ਅਸੀਂ ਮੀਨਸ ਕੋਈ ਲਿਖੀਏ ਹੀ ਨਾ, ਸਿਰਫ ਉਹ ਸੰਦੇਸ਼ ਦੇ ਕੇ ਜਾ ਹੀ ਸਕਦੇ ਸੀ। ਪਰ ਉਹਨਾਂ ਨੂੰ ਇਸ ਗੱਲ ਦਾ ਹੁਣ ਗਿਆਨ ਸੀ, ਇਹ ਆਪਣੇ ਗ੍ਰੰਥਾਂ ਦੇ ਵਿੱਚ ਸਭ ਕੁਛ ਲਿਖਿਆ ਹੋਏਗਾ, ਕਿਉਂਕਿ ਇਹ ਗੱਲਾਂ ਨੋਰਮਲ ਨੇ, ਅਤੇ ਉਹਨਾਂ ਨੇ ਨੋਰਮਲ ਜ਼ਿੰਦਗੀ ਨੂੰ ਠੀਕ ਕਰਨ ਵਾਸਤੇ ਪਹਿਲਾਂ ਗਿਆ। ਰਿੱਧੀਆਂ ਸਿੱਧੀਆਂ ਤੋਂ ਬਾਅਦ ਦੀਆਂ ਗੱਲਾਂ। ਆਪਾਂ ਜਿਹੜੇ ਇਨਸਾਨ ਆ, ਆਪਣੀ ਨੋਰਮਲ ਜ਼ਿੰਦਗੀ ਨੂੰ ਹੀ ਠੀਕ ਨਹੀਂ ਕਰ ਸਕਦੇ, ਅਤੇ ਬਾਕੀ ਤਾਂ ਗੱਲਾਂ ਜਿਹੜੀਆਂ ਸਰੀਰ ਛੱਡਣ ਤੋਂ ਬਾਅਦ ਦੀਆਂ, ਅੱਗੇ ਨਰਕ ਸਵਰਗ, ਉਹਨਾਂ ਤੱਕ ਤਾਂ
ਆਪਾਂ ਪਹੁੰਚ ਹੀ ਨਹੀਂ ਸਕਦੇ। ਅਤੇ ਰੱਬ ਤਾਂ ਹੈ ਵੀ ਉਹਨਾਂ ਤੋਂ ਉੱਤੇ। ਅਤੇ ਰੱਬ ਨੂੰ ਤਾਂ ਤੁਸੀਂ ਮੀਨਜ਼ ਇਹ ਸੋਚ ਲਓ ਕਿ ਇੱਕ ਸਿਰਫ ਰੱਬ ਰੱਬ ਕਰ ਸਕਦੇ ਹਾਂ, ਅਤੇ ਉਹਦਾ ਤਾਂ ਸਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਰੱਬ ਦੀ ਊਰਜਾ ਕੀ ਹੈ, ਕਿਸ ਤਰ੍ਹਾਂ ਦੀ ਹੈ, ਜੇ ਅਸੀਂ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਨਾ ਚੱਲੀਏ ਜੋ ਸਾਨੂੰ ਗੁਰੂਆਂ ਨੇ ਹੁਣ ਬਾਣੀ ਲਿਖੀ ਆ। ਜੇ ਬਾਣੀ ਤੁਸੀਂ ਮੀਨਜ਼ ਲਗਾਤਾਰ ਪੜ੍ਹਦੇ ਆ, ਤੁਹਾਨੂੰ ਹੁਣ ਉਹ ਬਾਣੀ ਜੇ ਸਮਝ ਨਹੀਂ ਆਉਂਦੀ, ਫਿਰ ਤੁਹਾਨੂੰ ਉਹ ਮੀਨਜ਼ ਬਾਣੀ ਹੁਣ ਮੀਨਜ਼ ਸਮਝ ਆਉਣੀ ਚਾਹੀਦੀ। ਹੁਣ ਗੁਰੂਆਂ ਨੇ ਤਾਂ ਗੁਰਮੁਖੀ ਲਿਖੀ ਉਸ ਹਿਸਾਬ ਨਾਲ, ਜਦੋਂ ਜਿਹੜੀ ਉਸ ਟਾਈਮ ਲੈਂਗੁਏਜ ਸੀ ਉਹ ਗੁਰਮੁਖੀ ਲਿਖੀ, ਕਿਉਂ ਗੁਰਮੁਖੀ ਜਦੋਂ ਆਪਾਂ ਪੜ੍ਹਦੇ ਹਾਂ ਸਾਨੂੰ ਸਮਝ ਆਵੇ। ਜਿਹਦਾ ਆਪਾਂ ਹੁਣ ਜੇ ਸ਼ਬਦ ਦੇਖੀਏ, ਜੋ ਗੁਰੂ ਨਾਨਕ ਨੇ ਸਾਨੂੰ ਦੱਸਿਆ ਕਿ ਰੱਬ ਹੈ ਕੀ। ਹੁਣ ਰੱਬ ਨੂੰ ਲੱਭਣ ਵਾਸਤੇ ਲੋਕ ਪਤਾ ਨਹੀਂ ਕਿੱਥੇ ਕਿੱਥੇ ਗਏ, ਕੀ ਕੁਛ ਕੀਤਾ, ਅਤੇ ਪਰ ਰੱਬ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ ਕਿ ਰੱਬ ਤਾਂ ਹੈ ਇੱਕ ਓਂਕਾਰ, ਇੱਕ ਸ਼ਕਤੀ ਹੈ, ਸਤਿਨਾਮ, ਕਰਤਾ ਪੁਰਖ। ਕਰਤਾ ਪੁਰਖ ਸਭ ਕੁਛ ਉਹੀ ਕਰ ਰਿਹਾ ਜਿਹੜਾ ਆਸ ਪਾਸ ਸਾਡੇ ਹੋ ਰਿਹਾ। ਅਸੀਂ ਕਰਤਾ ਪੁਰਖ ਨੂੰ ਹੀ ਨਹੀਂ ਮੰਨਦੇ, ਅਸੀਂ ਕਰਤਾ ਪੁਰਖ ਸ਼ਬਦ ਨੂੰ ਨਹੀਂ ਮੰਨਦੇ, ਅਤੇ ਜਪਜੀ ਸਾਹਿਬ ਦੇ 1000 ਪਾਠ ਕਰ ਲੈਂਦੇ ਰੋਜ਼ ਦੇ। ਇੱਕ ਓਂਕਾਰ ਨੂੰ ਤਾਂ ਆਪਾਂ ਮੰਨ ਲਾਂਗੇ ਰੱਬ ਇੱਕ ਹੈ, ਕਿਉਂਕਿ ਉਹ 'ਚ ਤਾਂ ਸਾਨੂੰ ਕੀ ਫਰਕ ਨਹੀਂ, ਕਹਿਣ 'ਚ ਮੂੰਹੋਂ ਹੀ ਕਹਿਣਾ। ਪਰ ਜਿਹੜਾ ਜਦੋਂ ਕਰਤਾ ਪੁਰਖ ਆਉਂਦਾ, ਇਹ ਸਾਡੇ ਸ਼ਬਦ ਕਰਮਾਂ ਨਾਲ ਜੁੜਦਾ। ਜਦੋਂ ਆਪਾਂ ਕਹਿਤਾ ਕਰਤਾ ਪੁਰਖ, ਅਤੇ ਉਦੋਂ ਸਾਨੂੰ ਸਭ ਕੁਛ ਜੋ ਹੋ ਰਿਹਾ ਆਸ ਪਾਸ ਉਹ ਪਰਮਾਤਮਾ ਕਰ ਰਿਹਾ। ਇਹ ਸਾਡੇ ਮਾਈਂਡ 'ਚ ਗੱਲ ਬਿਠਾਉਣੀ ਹੁੰਦੀ ਆ ਪਰਮਾਨੈਂਟਲੀ। ਜਿਹਨੇ ਮਾਈਂਡ 'ਚ ਗੱਲ ਬਿਠਾ ਲਈ ਉਹ ਸਮਝ ਲਓ ਰੱਬ ਦੇ ਰਾਹ 'ਤੇ ਤੁਰ ਪਿਆ, ਕਿਉਂਕਿ ਜੋ ਉਹਨੇ ਸਾਨੂੰ ਦੱਸਿਆ, ਜਦੋਂ ਉਸ ਰਾਹ 'ਤੇ ਅਸੀਂ ਤੁਰੇ ਤਾਂ ਅੱਗੇ ਹੀ ਫੇਰ ਹੀ ਪਹੁੰਚਾਂਗੇ ਕਿਸੇ ਪਾਸੇ। ਇਹ ਆਪਾਂ ਹੁਣ ਗੱਲ ਸ਼ਬਦ ਦੀ ਕਰਦੇ, ਸ਼ਬਦ ਦੀ ਪਾਵਰ ਕੀ ਹੈ, ਸ਼ਬਦ ਕਿਸ ਤਰ੍ਹਾਂ ਕੰਮ ਕਰਦੇ। ਜਦੋਂ ਆਪਾਂ ਕਰਤਾ ਪੁਰਖ ਕਹਿਤਾ, ਅਤੇ ਉੱਧਰੋਂ ਆਪਾਂ ਮੀਨਜ਼ ਇਹ ਵੀ ਕਹਿੰਦੇ ਹਾਂ ਕਿ ਯਾਰ ਉਹ ਬੰਦਾ ਇਸ ਤਰ੍ਹਾਂ ਆ, ਉਹ ਇੰਨਾ ਉੱਤੇ ਹੋ ਰਿਹਾ, ਉਹਨੂੰ ਥੋੜ੍ਹਾ ਜਿਹਾ ਇੱਦਾਂ ਕਰ ਦਿਓ, ਉਹਨੂੰ ਉੱਦਾਂ ਕਰ ਦਿਓ। ਅਤੇ ਫਿਰ ਤਾਂ ਤੁਸੀਂ ਆਪ ਹੀ ਦੇਖ ਲਿਆ ਕਰੋ ਕਿ ਤੁਸੀਂ ਤਾਂ ਜਿਹੜੇ ਆਪਣੇ ਲੋਕ ਨੇ ਹਜੇ, ਉਹ ਆਪਾਂ ਤਾਂ ਹਜੇ ਕਰਤਾ ਪੁਰਖ ਨੂੰ ਹੀ ਨਹੀਂ ਸਮਝ ਸਕੇ, ਬਾਕੀ ਤਾਂ ਹਜੇ ਬਹੁਤ ਵੱਡੀਆਂ ਗੱਲਾਂ। ਕਰਤਾ ਪੁਰਖ ਜਿਹੜਾ ਕਰਤਾ ਪੁਰਖ ਦਾ ਮਤਲਬ ਇਹ ਜੋ ਵੀ ਹੋ ਰਿਹਾ ਸਭ ਕੁਛ ਰੱਬ ਕਰ ਰਿਹਾ। ਫਿਰ ਅੱਗੇ ਗੱਲ ਆ ਨਿਰਭਉ। ਜਿਹੜਾ ਰੱਬ ਆ ਉਹਨੂੰ ਕੋਈ ਡਰ ਨਹੀਂ। ਫਿਰ ਆਪਾਂ ਇਹ ਗੱਲ 'ਤੇ ਤਾਂ ਹਜੇ ਆ ਹੀ ਕੀ ਸਕਦੇ, ਪਹਿਲਾਂ ਅਸੀਂ ਕਰਤਾ ਪੁਰਖ ਨੂੰ ਨਹੀਂ ਸਮਝਿਆ। ਹੁਣ ਨਿਰਭਉ ਦਾ ਮਤਲਬ ਆ ਕਿ ਰੱਬ ਨੂੰ ਨਹੀਂ ਕਿਸੇ ਚੀਜ਼ ਦਾ ਡਰ। ਅਤੇ ਅਸੀਂ ਜਦੋਂ ਇੱਦਾਂ ਪਾਠ ਪੂਜਾ ਕਰਦੇ ਹਾਂ, ਜ਼ਿਆਦਾ ਕਰ ਲੈਂਦੇ ਹਾਂ ਸਾਡੇ ਵਿੱਚ, ਫਿਰ ਉਹ ਸ਼ਬਦ ਜਦੋਂ ਆਪਾਂ ਨਹੀਂ ਸਮਝਦੇ, ਉਹ ਹਉਮੈ ਬਣ ਜਾਂਦੀ। ਹਉਮੈ ਨਾਲ ਕੀ ਹੁੰਦਾ, ਹਉਮੈ ਬੰਦੇ ਨੂੰ ਇੱਦਾਂ ਸੋਚ ਵਿਚਾਰ ਬੰਦ ਕਰ ਦਿੰਦੀ ਹੈ। ਅਤੇ ਜਿਹੜਾ ਅਗਲਾ ਸ਼ਬਦ ਜਿਹੜਾ ਵਰਡ ਆ ਆਪਣਾ ਸ਼ਬਦ ਆ ਕਰਤਾ ਪੁਰਖ ਨਿਰਭਉ, ਕਿ ਰੱਬ ਨੂੰ ਕਿਸੇ ਦਾ ਡਰ ਨਹੀਂ। ਇਹ ਹੁਣ ਤੁਸੀਂ ਜੇ ਸ਼ਬਦ ਨੂੰ ਧਿਆਨ ਨਾਲ ਸਮਝੋ, ਨਿਰਭਉ ਦਾ ਮਤਲਬ ਆ ਕਿ ਰੱਬ ਆ ਜਿਹੜਾ, ਉਹਨੇ ਇਹ ਨਹੀਂ ਵੇਖਣਾ ਕਿ ਤੂੰ ਮੇਰਾ ਪਾਠ ਕਰਦਾ ਜਾਂ ਤੂੰ ਮੇਰੇ ਮੰਤਰ ਪੜ੍ਹਦਾ ਕਿ ਮੈਂ ਜੇ ਤੋਂ ਕੋਈ ਡਰਦਾ ਆ। ਉਹਨੇ ਇਹ ਦੇਖਣਾ ਕਿ ਜਿਹੜਾ ਬੰਦਾ ਭੇਜਿਆ ਉਹ ਕੰਮ ਸਹੀ ਕਰ ਰਿਹਾ, ਆਗੇ ਧਰਤੀ 'ਤੇ ਕਿਸੇ ਦਾ ਨੁਕਸਾਨ ਤਾਂ ਨਹੀਂ ਕਰ ਰਿਹਾ। ਅਤੇ ਫਿਰ ਉਹ ਮੀਨਜ਼ ਉਹ ਰੱਬ ਨੇ ਫੈਸਲਾ ਉਸ ਹਿਸਾਬ ਨਾਲ ਲੈਣਾ। ਮੀਨਜ਼ ਚਾਹੇ ਤੂੰ ਲੱਖ ਪਾਠ ਕਰ ਲਾ, 2 ਲੱਖ ਕਰ ਲਾ, ਉਹਦਾ ਕੋਈ ਮਤਲਬ ਨਹੀਂ, ਕਿਉਂਕਿ ਰੱਬ ਨਿਰਭਉ ਆ। ਅਤੇ ਨਿਰਭਉ ਨੂੰ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ। ਜਦੋਂ ਆਪਾਂ ਪਹਿਲਾਂ ਤਾਂ ਕਰਤਾ ਪੁਰਖ ਨੂੰ ਜਦੋਂ ਮੰਨ ਲਿਆ, ਉਦੋਂ ਬਾਅਦ ਆਪਾਂ ਨੂੰ ਪਤਾ ਲੱਗੇਗਾ ਕਿ ਜਿਹੜਾ ਆਪਾਂ ਰੱਬ ਦੇ ਰਾਹ 'ਤੇ ਤੁਰ ਪਏ। ਜਿਹੜੀ ਸਾਡੀ ਬਾਣੀ ਆ, ਇਹਦਾ ਲੈਵਲ ਬਹੁਤ ਹਾਈ ਆ। ਗੱਲ ਇਹ ਆ, ਇਹ ਬਾਣੀ ਜਿਹੜੀ ਗੁਰੂਆਂ ਨੇ ਲਿਖੀ ਆ, ਇਹ ਰੱਬ ਨਾਲ ਜੋੜਨ ਵਾਸਤੇ ਲਿਖੀ ਹੋਈ ਹੈ। ਜਿਹੜਾ ਹੁਣ ਇਹਦਾ ਹੁਣ ਮੀਨਜ਼ ਸਾਰੇ ਪੜ੍ਹ ਦੇਣਗੇ, ਇੱਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਇਹ ਤਾਂ ਪੜ੍ਹ ਦਿੰਦੇ ਨੇ। ਪਰ ਜੋ ਤੁਹਾਨੂੰ ਦੱਸਿਆ ਕਿ ਸ਼ਬਦ ਤਾਂ ਕਰਤਾ ਪੁਰਖ ਹੀ ਇੰਨਾ ਔਖਾ, ਇਹਦੇ 'ਤੇ ਨਹੀਂ ਆਪਾਂ ਚੱਲਦੇ। ਆਪਣੇ ਮਾਈਂਡ ਨੂੰ ਦੱਸਿਆ ਹੀ ਤੁਹਾਨੂੰ ਮੈਂ ਪਿੱਛੇ ਟਾਕ 'ਚ, ਕਿ ਆਪਾਂ ਨੂੰ ਆਪਦੇ ਮਾਈਂਡ ਨੂੰ ਟ੍ਰੇਨਡ ਕਰਨਾ ਪੈਂਦਾ, ਸਿਕਸ਼ਾ ਭੇਜਣੀ ਪੈਂਦੀ ਆ। ਅਤੇ ਗਾਂਹ ਹੀ ਫਿਰ ਬੱਚਿਆਂ ਨੂੰ ਆਪਾਂ ਸਿਕਸ਼ਾ ਭੇਜਾਂਗੇ ਜੇ ਆਪਾਂ ਆਪਦੇ ਆਪ ਨੂੰ ਸਿਕਸ਼ਾ ਭੇਜੀ ਹੋਈ। ਇਸ ਤਰੀਕੇ ਨਾਲ ਜਿਹੜਾ ਸ਼ਬਦ ਆ, ਇਹ ਸ਼ਬਦ ਹੁਣ ਸਾਨੂੰ ਸਿੱਧਾ ਨਿਰੰਕਾਰ ਨਾਲ ਜੋੜ ਦਿੰਦਾ, ਜੇ ਅਸੀਂ ਇਹ ਇੰਨਾ ਮੰਨ ਲਈਏ ਆਪਣੇ ਅੰਦਰ 100%।
ਬਾਕੀ ਤਾਂ ਗੱਲ ਜਿਹੜੀ ਬਾਣੀ ਆ ਉਹ ਤਾਂ ਹਜੇ ਜਦੋਂ ਸਮਝੋਗੇ ਪੜ੍ਹੋਗੇ ਉਦੋਂ ਦੀਆਂ ਗੱਲਾਂ। ਜਿਹੜੀ ਬਾਣੀ ਆਪਾਂ ਬਚਪਨ ਤੋਂ ਲੈ ਕੇ ਹੁਣ ਤੱਕ ਸੁਣੀ ਹੈ, ਜੇ ਇਹਦੇ ਤੇ ਹੀ ਮੀਨਜ਼ ਚੱਲ ਪਈਏ ਤਾਂ ਸਾਰੀ ਜਿਹੜੀ ਊਰਜਾ ਜਿਹਨੇ ਇਹ ਧਰਤੀ ਬਣਾਈ ਆ ਤੇ ਉਹ ਆਪਣੀ ਗੱਲ ਸੁਣਨ ਲੱਗ ਪਊਗੀ। ਜਿਹੜਾ ਆਪਾਂ ਕਹਿੰਦੇ ਨੇ ਸਾਨੂੰ ਅਜੇ ਆ ਵੀ ਨਹੀਂ ਮਿਲਿਆ, ਉਹ ਵੀ ਨਹੀਂ ਮਿਲਿਆ, ਤੇ ਇਹ ਜਿਹੜੇ ਹੁੰਦੇ ਹੈਗੇ, ਇਹਨੂੰ ਕਹਿੰਦੇ ਸ਼ਬਦ ਦੀ ਸ਼ਕਤੀ। ਜੋ ਆਪਾਂ ਸ਼ਬਦ ਬੋਲਦੇ ਆ ਉਹ ਊਰਜਾ ਸਾਡੇ ਕੋਲੇ ਹਾਜ਼ਰ ਹੋ ਜਾਂਦੀ ਹੈ। ਇਹ ਜਦੋਂ ਆਪਾਂ ਇਹ ਪਾਠ ਪੜ੍ਹਦੇ ਆ, ਪਾਠ ਪੜ੍ਹਨ ਨਾਲ ਕੀ ਆ, ਊਰਜਾ ਸਾਡੇ ਕੋਲੇ ਹਾਜ਼ਰ ਹੋ ਜਾਏਗੀ। ਪਰ ਇਹ ਸਾਨੂੰ ਹੁਣ ਇਹ ਪਤਾ ਨਹੀਂ ਹੁੰਦਾ। ਅਸੀਂ ਪਾਠ ਪੜ੍ਹਦੇ ਹਾਂ ਆਪਦੇ ਆਨੰਦ ਵਾਸਤੇ, ਇਹ ਨਹੀਂ ਦੇਖਦੇ ਕਿ ਪਾਠ ਪੜ੍ਹ ਲਿਆ ਤੇ ਊਰਜਾ ਤਾਂ ਹੁਣ ਤੁਹਾਡੇ ਕੋਲੇ ਹਾਜ਼ਰ ਆ। ਉਦੋਂ ਬਾਅਦ ਆਪਾਂ ਮੀਨਜ਼ ਜੇ ਕੁਛ ਵੀ ਇੱਦਾਂ ਦਾ ਵਰਡ ਬੋਲਦੇ ਆ ਤੇ ਊਰਜਾ ਨੇ ਤਾਂ ਗੱਲ ਪਹੁੰਚ ਗਈ ਕਿ ਇਹ ਬੰਦਾ ਤਾਂ ਇਹ ਵਰਡ ਬੋਲ ਰਿਹਾ, ਤੇ ਫਿਰ ਊਰਜਾ ਨਹੀਂ ਮੀਨਜ਼ ਇਹ ਸਜ਼ਾ ਦੇ ਦੇਣੀ ਆ, ਕਿਉਂਕਿ ਉਹ ਨਿਰਭਉ ਆ ਤੇ ਨਿਰਵੈਰ ਵੀ ਆ। ਉਹਦਾ ਕੋਈ ਵੈਰ ਵੀ ਨਹੀਂ, ਉਹਨੇ ਕੰਮ ਹੀ ਦੇਖਣਾ ਕੀ ਕਰੀ ਜਾਂਦੇ ਆਪਾਂ। ਇਹ ਚੀਜ਼ ਆ ਕਿ ਜਿਹੜੀ ਤਾਂ ਸਾਡੇ ਤਾਂ ਜਿਹੜੇ ਮੰਤਰ ਬਹੁਤ ਪਾਵਰਫੁੱਲ ਨੇ, ਇਹ ਤਾਂ ਸਿੱਧੇ ਰੱਬ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤੇ ਇਹ ਗੱਲ ਬੜੇ ਸੋਚਣਾ ਪੈਂਦਾ, ਵਿਚਾਰਨਾ ਪੈਂਦਾ, ਤੇ ਫਿਰ ਜਾ ਕੇ ਕਿਤੇ ਆਪਾਂ ਨੂੰ ਇਹ ਜਿਹੜੇ ਪਾਠ ਕਰਨ ਦੀ ਜਿਹੜੀ ਮਰਿਆਦਾ ਵਾ ਉੱਚੀ ਰੱਖਣੀ ਪੈਂਦੀ ਆ। ਇਹ ਨਹੀਂ ਗਾ ਕਿ ਇੱਕ ਬੰਦਾ ਪਾਠ ਕਰੀ ਜਾਂਦਾ ਵਾ ਤੇ ਦੂਜੇ ਤੇ ਦੋ ਬੰਦੇ ਬੈਠੇ ਕੋਲੇ ਗੱਲਾਂ ਕਰੀ ਜਾਂਦੇ ਆ। ਉੱਧਰ ਤਾਂ ਲੋਕ ਮੀਨਜ਼ ਆਪਾਂ ਜਾਂਦੇ ਆ ਗੁਰਦੁਆਰੇ ਮੱਥਾ ਟੇਕਣ, ਤੇ ਇੱਧਰ ਮੀਨਜ਼ 10 ਬੰਦੇ ਪਾਸੇ ਦੇ ਬੈਠੇ ਗੱਲਾਂ ਮਾਰੀ ਜਾਂਦੇ, ਤੇ ਉਹਨਾਂ ਨੂੰ ਐਂ ਲੱਗਦਾ ਅਸੀਂ ਪਾਰਕ 'ਚ ਬੈਠੇ। ਉਹ ਮਰਿਆਦਾ ਭੰਗ ਕਰ ਦਿੰਦੇ ਆ। ਜਿਹੜਾ ਕਾਨੂੰਨ ਆ ਅਕਾਲ ਪੁਰਖ ਦਾ ਤੁਸੀਂ ਤੋੜ ਦਿੰਦੇ ਆ ਉਦੋਂ, ਤੇ ਫਿਰ ਉਹ ਕੀ ਹੋਏਗਾ, ਕੀ ਕਰੇਗਾ ਅਕਾਲ ਪੁਰਖ? ਫਿਰ ਦੁੱਖ ਪਰੇਸ਼ਾਨੀ ਆਏਗੀ। ਇਸ ਕਰਕੇ ਜਿਹੜੀਆਂ ਪਵਿੱਤਰ ਥਾਵਾਂ ਉਹਦੇ ਉੱਤੇ ਬਿਲਕੁਲ ਵੀ ਤੁਸੀਂ ਆਪਦਾ ਸ਼ਬਦ ਨਹੀਂ ਬੋਲਣਾ ਹੁੰਦਾ। ਕੋਈ ਜਿਹੜਾ ਸ਼ਬਦ ਲਿਖਿਆ ਗਿਆ, ਚਾਹੇ ਜਿਹੜੀ ਮਰਜ਼ੀ ਪਵਿੱਤਰ ਥਾਵਾਂ, ਜਿਹੜੇ ਮਰਜ਼ੀ ਧਰਮ ਦੀ ਪਵਿੱਤਰ ਥਾਵਾਂ, ਆਪਦਾ ਸ਼ਬਦ ਨਹੀਂ ਉੱਥੇ ਬੋਲਣਾ। ਉੱਥੇ ਬਸ ਮੱਥਾ ਟੇਕਣਾ ਜਿਹੜੇ ਧਰਮ ਦੇ ਹਿਸਾਬ ਨਾਲ, ਤੇ ਆਪਣਾ ਘਰੇ ਆ ਜਾਵਾਂ। ਤੇ ਪਰ ਸਾਡੇ ਇਹ ਚੀਜ਼ਾਂ ਸਿੱਖਿਆ 'ਚ ਹੈ ਨਹੀਂ। ਪਤਾ ਨਹੀਂ ਕਿ ਅਕਾਲ ਪੁਰਖ ਦੀ ਊਰਜਾ ਕਿੰਨੀ ਉੱਚੀ ਹੈ, ਤੇ ਅਸੀਂ ਉੱਥੇ ਜਾ ਕੇ ਕੀ ਕਰਦੇ ਹਾਂ, ਕਿਵੇਂ ਗੱਲਾਂ ਮਾਰਦੇ ਹਾਂ, ਇੱਧਰੋਂ ਹੱਸ ਲਏ, ਉੱਧਰੋਂ ਹੱਸ ਲਏ, ਇੱਧਰ ਤੁਰ ਗਏ, ਉੱਧਰ ਤੁਰ ਗਏ, ਤੇ ਉਹ ਚੀਜ਼ਾਂ ਜਿਹੜੀਆਂ ਭੰਗ ਕਰ ਦਿੰਦੀਆਂ ਵਾ ਸਭ ਕੁਛ ਹੀ ਜਿਹੜੇ ਸਾਡੇ ਕੰਮ ਨੇ। ਤੇ ਇਸ ਕਰਕੇ ਇਹ ਚੀਜ਼ਾਂ ਦਾ ਸਿੱਖ ਧਰਮ ਜਿਹੜਾ ਧਿਆਨ ਖਾਸ ਰੱਖਣਾ ਪੈਂਦਾ ਨਾ, ਕਿਉਂਕਿ ਗੱਲ 'ਚ ਅਕਾਲ ਪੁਰਖ ਦੀ ਹੁੰਦੀ ਹੈ ਸਾਰੀ। ਇਹ ਸ਼ਬਦ ਹੁੰਦੇ, ਜਦੋਂ ਹੁਣ ਸ਼ਬਦ ਪੜ੍ਹਦੇ ਉਦੋਂ ਹਾਜ਼ਰੀ ਹੋ ਜਾਂਦੀ ਉੱਥੇ, ਉਹ ਜਿਹੜੀ ਪਾਵਰ ਆ ਜਾਂਦੀ, ਉਹ ਪਾਵਰ ਨਹੀਂ ਸਾਡੀ ਆਸ-ਪਾਸ ਨੈਗੇਟਿਵਿਟੀ ਜਿਹੜੀ ਕੱਟਣੀ ਹੁੰਦੀ ਹੈ। ਜਿਹੜੇ ਹੁਣ ਤੁਸੀਂ ਹੋਰ ਜੇ ਮੰਤਰ ਕਹੋ, ਜਿਹੜੇ ਸ਼ਬਦ ਹੁੰਦੇ ਨੇ, ਜੇ ਵਿੱਚੋਂ ਹੁਣ ਜਿਹੜੇ ਆਪਣੇ ਹੁਣ ਜਾਣਦੇ ਨੇ ਸਾਰਾ ਇਹ ਬਾਣੀ ਮੀਨਜ਼ ਜਿਹੜੇ ਆਪਾਂ ਕੋਈ ਵੀ ਜਾਣਦਾ ਉਹਨੂੰ ਇੱਕ ਬਾਣੀ ਦਿੱਤੀ ਜਾਂਦੀ ਹੈ। ਜਿੱਦਾਂ ਤੁਸੀਂ ਕਹਿ ਲਓ ਕਿ ਉਹ ਬੰਦਾ ਬਾਣੀ ਪੜ੍ਹਦਾ, ਉਹਦੇ ਵਿੱਚ ਉਹ ਪੜ੍ਹਨ ਦਾ ਵੀ ਇਹੀ ਅਰਥ ਹੁੰਦਾ ਹੈ ਕਿ ਜੋ ਅਸੀਂ ਇਸ ਬਾਣੀ ਦੇ ਹਿਸਾਬ ਨਾਲ ਹੁਣ ਅਸੀਂ ਤੁਰ ਰਹੇ ਹਾਂ ਤੇ ਸਾਡਾ ਕੰਮ ਠੀਕ ਹੋ ਜੇ। ਮੀਨਜ਼ ਸ਼ਬਦਾਂ ਦਾ ਮਤਲਬ ਹੁੰਦਾ, ਮਤਲਬ ਜ਼ਰੂਰ ਉੱਥੋਂ ਲਿਖ ਲਿਆ ਕਰੋ ਪੰਜਾਬੀ 'ਚ ਜਦੋਂ ਵੀ ਸ਼ਬਦ ਲੈਣ ਜਾਂਦੇ ਹਾਂ। ਇਸੇ ਤਰੀਕੇ ਨਾਲ ਹੀ ਜਿਹੜੀ ਸੰਸਕ੍ਰਿਤ ਭਾਸ਼ਾ ਆ, ਉਹਦੇ ਵਿੱਚ ਵੀ ਤੁਸੀਂ ਸੰਸਕ੍ਰਿਤ ਭਾਸ਼ਾ ਦੇ ਕੋਈ ਵੀ ਮੰਤਰ ਕੱਢ ਲਓ, ਨਾਲ ਉਹਦੇ ਪੰਜਾਬੀ ਕੱਢ ਲਓ, ਹਿੰਦੀ ਕੱਢ ਲਓ, ਅਤੇ ਉਹਨਾਂ ਦੇ ਵਿੱਚ ਅਰਥ ਇਹੀ ਹੁੰਦੇ ਆ ਕਿ ਅਸੀਂ ਮੀਨਜ਼ ਸਾਡੇ 'ਤੇ ਰੱਬ ਦੀ ਕਿਰਪਾ ਹੋਵੇ। ਆਮ ਸ਼ਬਦ ਹੋਣਗੇ, ਪਰ ਜਦੋਂ ਅਸੀਂ ਉਸ ਭਾਸ਼ਾ 'ਚ ਸ਼ਬਦ ਬੋਲਦੇ ਹਾਂ ਜਿਹੜੀ ਸਾਨੂੰ ਸਮਝ ਨਹੀਂ ਆਉਂਦੀ, ਅਤੇ ਉਦੋਂ ਮੀਨਜ਼ ਉਹ ਚੀਜ਼ ਕੀ ਹੈ ਕਿ ਹੌਲੀ ਹੌਲੀ ਇੱਕ ਜਿਹੜਾ ਰੂਪ ਉਹਦਾ ਅਲੱਗ ਬਣ ਜਾਂਦਾ। ਇੱਕ ਜਿੱਦਾਂ ਤੁਸੀਂ ਕਹਿ ਲਓ, ਆਪਾਂ ਉਹ ਮੀਨਜ਼ ਸਮਝ ਤਾਂ ਸਕਦੇ ਨਹੀਂ ਅਰਥ ਕੀ, ਅਤੇ ਇੱਕ ਜਿੱਦਾਂ ਇੱਕ ਧੁਨ ਹੁੰਦੀ ਆ, ਸੰਗੀਤ ਹੁੰਦਾ ਆ, ਆਪਾਂ ਸੰਗੀਤ ਦੇ ਹਿਸਾਬ ਨਾਲ ਹੀ ਉਹ ਸਾਰਾ ਕੁਛ ਪੜ੍ਹੀ ਜਾਂਦੇ ਲਾਈਫ ਟਾਈਮ, ਅਤੇ ਲਾਈਫ ਟਾਈਮ ਵਿੱਚ ਸਾਡੀ ਸਾਰੀ ਲਾਈਫ ਜਿਹੜੀ ਲੰਘ ਜਾਂਦੀ ਹੈ, ਅਤੇ ਸਾਨੂੰ ਨਹੀਂ ਪਤਾ ਲੱਗਦਾ ਕਿ ਇੰਨੇ ਸਾਲ ਹੋ ਗਏ ਪੜ੍ਹਦਿਆਂ ਨੂੰ ਅਤੇ ਪਤਾ ਕੁਛ ਵੀ ਨਹੀਂ ਲੱਗਾ। ਉਹਦਾ ਕਾਰਨ ਇਹੀ ਆ ਕਿ ਜੋ ਆਪਾਂ ਹੁਣ ਪੜ੍ਹਦੇ ਹੁੰਦੇ ਆ ਉਹਦੇ ਹਿਸਾਬ ਨਾਲ ਉਹ ਜਿਹੜੀ ਤਾਕਤ ਆ ਸਾਰੇ ਆਸ-ਪਾਸ ਸਾਡੇ ਆਉਂਦੀ ਵੀ ਆ। ਸਾਨੂੰ ਫਿਰ ਜੋ ਅਸੀਂ ਕੰਮ ਕਰਦੇ ਹਾਂ ਸਾਨੂੰ ਉਹ ਤਾਕਤ ਦੇਖਦੀ ਆ
ਫਿਰ ਉਹ ਸਾਨੂੰ ਕੁਛ ਉਹ ਦੇਖਦੇ ਕੀ ਦਿੱਤਾ ਜਾਵੇ ਕੀ ਨਾ ਦਿੱਤਾ ਜਾਵੇ, ਉਹ ਮੀਨਸ ਕਿੱਥੇ ਬਖਸ਼ਿਆ ਜਾਵੇ ਕਿੱਥੇ ਨਾ ਬਖਸ਼ਿਆ ਜਾਵੇ। ਇਹ ਚੀਜ਼ਾਂ ਫਿਰ ਇਹ ਮੀਨਸ ਸੱਚਮੁੱਚ ਇੱਦਾਂ ਹੁੰਦਾ ਜਦੋਂ ਤੁਸੀਂ ਪਾਠ ਕਰਦੇ ਆ ਤੁਹਾਡੇ ਕੋਲ ਤਾਕਤ ਹਾਜ਼ਰ ਹੁੰਦੀ ਉਸ ਟਾਈਮ। ਮੀਨਸ ਇਹ ਤਾਂ ਆਪਣੇ ਕਈਆਂ ਨੂੰ ਇਹੀ ਨਹੀਂ ਪਤਾ, ਉਹਨਾਂ ਨੂੰ ਲੱਗਦਾ ਕਿ ਜਦੋਂ ਕਿ ਬਹੁਤ ਵੱਡੇ ਭਗਤ ਪਾਠ ਕਰਦੇ ਆ ਉਦੋਂ ਕੀ ਹਾਜ਼ਰੀ ਹੁੰਦੀ ਹੈ। ਜਦੋਂ ਤੁਸੀਂ ਪਾਠ ਸ਼ੁਰੂ ਕਰਤਾ, ਚਾਹੇ ਉਹ ਬਿਲਕੁਲ ਬੰਦਾ ਨਹੀਂ ਪੜ੍ਹਿਆ, ਉਹ ਊਰਜਾ ਨੇ ਸਮਝ ਲੈਣਾ ਕਿ ਇਹ ਬੰਦਾ ਪੜ੍ਹਿਆ ਨਹੀਂ ਪਾ ਰਹੇ ਦੀ ਲਗਨ, ਇਹ ਆਪਣੀ ਲਗਨ ਨਾਲ ਪੜ੍ਹ ਰਿਹਾ, ਤੇ ਊਰਜਾ ਹਾਜ਼ਰ ਹੋਊਗੀ ਜਦੋਂ ਤੁਸੀਂ ਸ਼ੁਰੂ ਕਰਤਾ। ਕਿਉਂਕਿ ਇਹ ਜਿਹੜੀ ਬਾਣੀ ਹੈ ਸਿੱਧ, ਇਹ ਆਲਰੇਡੀ ਗੁਰੂਆਂ ਨੇ ਇਹ ਸਿੱਧ ਬਾਣੀ ਕਰਕੇ ਹੀ ਆਪਾਂ ਨੂੰ ਦਿੱਤੀ ਹੋਈ ਹੈ। ਨਹੀਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਿੱਡਾ ਤਕੜਾ ਰਾਜਾ ਸੀ ਔਰੰਗਜ਼ੇਬ, ਕਿੰਨੇ ਲੱਖ ਉਹਦੀ ਫੌਜ ਸੀ ਤੇ ਕਿੰਨਾ ਪੈਸਾ ਸੀ। ਜਿਵੇਂ ਹੁਣ ਆਪਾਂ ਸੇਵਾ ਲੈ ਕੇ ਜਾਂਦੇ ਹਾਂ, ਲੱਖ ਦੇ ਤਾਂ ਮੈਂ 2 ਲੱਖ ਦੇ ਤਾਂ ਮੇਰੇ ਵੱਲ ਹੁਣ ਹੋ ਜੇ ਕਮੇਟੀ, ਉਹ ਕਹਿੰਦਾ ਹੁਣ ਮੇਰੇ ਵੱਲ ਹੋ ਜੇ, ਤੇ ਸਾਨੂੰ ਮੀਨਸ 10 ਸਾਲ ਹੋ ਗਏ ਆਉਂਦੇ ਹੋਣੀ ਕਿ ਸਾਨੂੰ ਹੋ ਗਿਆ 20 ਸਾਲ, ਤੇ ਸਾਡੀ ਸੇਵਾ ਲੱਖ ਜਾਂਦੀ, ਸਾਡੀ 2 ਲੱਖ ਜਾਂਦੀ ਹੈ। ਜੇ ਇਸੇ ਚੀਜ਼ਾਂ ਤੇ ਆਪਣਾ ਉਸ ਟਾਈਮ ਤੇ ਚੱਲਦੇ ਹੁੰਦੇ ਤੇ ਫਿਰ ਤਾਂ ਔਰੰਗਜ਼ੇਬ ਕੋਲੇ ਤਾਂ ਅਰਬਾਂ ਰੁਪਈਆ ਸੀ ਦੇਣ ਵਾਸਤੇ। ਇਹ ਚੀਜ਼ਾਂ ਨੇ ਸਾਡਾ ਧਰਮ ਖਰਾਬ ਕਰਦਾ, ਜਿਹੜੀਆਂ ਇਹ ਸੇਵਾਵਾਂ ਆਪਾਂ ਲਾਤੀਆਂ। ਆਪਾਂ ਵੇਹਣੇ ਆ ਕਿ ਉਹ ਬੰਦੇ ਦੀ ਇੰਨੀ ਸੇਵਾ ਆਉਂਦੀ, ਉਹਦੇ ਨਾਲ ਖੜ੍ਹ ਜਾਓ, ਅਤੇ ਆਪਾਂ ਚੱਕ ਕੇ ਸਾਰਾ ਜਿਹੜਾ 150 ਬੰਦਾ ਆਪਣੇ ਕੋਲੇ ਹੁੰਦਾ, 150 ਸਿੰਘ ਹੁੰਦਾ, ਉਹਨਾਂ ਨਾਲ ਖੜ੍ਹਾ ਕਰ ਦਿੰਦੇ ਹਾਂ। ਅਤੇ ਮੁੜ ਕੇ ਜੇ ਉਹ ਫੈਸਲਾ ਗਲਤ ਲੈ ਲੈਣ ਤਾਂ ਉਹ ਇਹਨਾਂ ਲੱਖਾਂ ਬੰਦਿਆਂ ਦਾ ਨੁਕਸਾਨ ਹੋ ਜਾਂਦਾ। ਅਤੇ ਜੇ ਲੱਖਾਂ ਦਾ ਨਾ ਹੋਵੇ ਤਾਂ 100-200 ਦਾ ਤਾਂ ਹੋ ਹੀ ਜਾਂਦਾ, 100-200 ਦਾ ਦੱਬਿਆ ਹੀ ਜਾਂਦਾ। ਇਸ ਕਰਕੇ ਸਾਡੇ ਜਦੋਂ ਵੀ ਇਹ ਤੁਸੀਂ ਦੇਖੋ ਕਿ ਜਦੋਂ ਗੁਰੂ ਗੋਬਿੰਦ ਸਿੰਘ ਨੇ ਆਪਣਾ ਜਿਹੜੇ 5 ਪਿਆਰੇ ਬਣਾਏ, ਉਹਨਾਂ ਨੇ ਭੀੜ ਦੇ ਵਿੱਚੋਂ ਆਵਾਜ਼ ਮਾਰੀ ਸੀ ਕਿ ਜਿਹੜਾ ਬੰਦਾ ਮੀਨਸ ਸਿਰ ਦੇਣ ਨੂੰ ਤਿਆਰ ਆ। ਉਹਨਾਂ ਨੇ ਆਏ ਨਹੀਂ ਸੀ ਕਿਹਾ ਕਿ ਮੀਨਸ ਆ ਜਾਓ ਕਿ ਹੁਣ ਤੁਹਾਨੂੰ ਅਸੀਂ ਇਸ ਤਰ੍ਹਾਂ ਅੰਮ੍ਰਿਤ ਛਕਾਉਣ ਲੱਗੇ ਹਾਂ ਅਤੇ ਲਾਈਨ ਲਾ ਲਓ ਇੱਕ ਪਾਸੇ, ਅਤੇ ਜਾਂ ਸਵੇਰੇ ਆ ਜਾਓ 4 ਵਜੇ ਉੱਠ ਕੇ। ਫਿਰ ਤਾਂ ਸਾਰਿਆਂ ਨੇ ਆ ਜਾਣਾ ਸੀ, ਫਿਰ ਤਾਂ ਉੱਥੇ ਉਹਨਾਂ ਨੇ 2 ਲੱਖ ਬੰਦੇ ਨੂੰ ਅੰਮ੍ਰਿਤ ਛਕਾ ਦੇਣਾ। ਉਹਨਾਂ ਨੇ ਦੇਖਿਆ ਕਿ ਹੁਣ ਲੋੜ ਕਿਸ ਚੀਜ਼ ਦੀ ਆ, ਲੋੜ ਤਾਂ ਇਹ ਚੀਜ਼ ਦੀ ਆ ਕਿ ਜਿਹੜੇ ਬੰਦੇ ਸੱਚਾਈ 'ਤੇ ਖੜ੍ਹਨ ਵਾਲੇ ਹੈਗੇ ਆ ਕਿ ਨਹੀਂ ਹੈਗੇ। ਉਹਨਾਂ ਨੇ ਫਿਰ ਉਸ ਜਿਹੜਾ ਵਿਉਂਤ ਨਾਲ ਦੇਖਿਆ, ਵਿਉਂਤ ਇੱਕ ਦੇਖੀ ਕਿ ਇਹਨਾਂ 'ਚੋਂ ਸੱਚੇ ਬੰਦੇ ਕਿਵੇਂ ਕੱਢੇ ਜਾਣ, ਜਿਹੜੇ ਆਖਰ ਤੱਕ ਲੜਦੇ ਰਹਿਣ, ਆਖਰ ਤੱਕ ਜੰਗਾਂ 'ਚ ਲੜਨ ਅਤੇ ਭੱਜਣ ਨਾ, ਝੂਠ ਨਾ ਮਾਰਨ। ਅਤੇ ਫਿਰ ਉਹਨਾਂ ਨੇ ਜਦੋਂ ਫਿਰ ਉਹਨਾਂ ਨੇ ਅੰਮ੍ਰਿਤ ਛਕਾਇਆ ਅਤੇ ਉਦੋਂ ਅੱਗੇ ਅੰਮ੍ਰਿਤ ਦੀ ਰੀਤ ਤੁਰੀ। ਹੁਣ ਉਹ ਅੰਮ੍ਰਿਤ ਅੱਜ ਵੀ ਉਸੇ ਰੀਤ ਨਾਲ ਹੀ ਛਕਾਉਣਾ ਚਾਹੀਦਾ। ਚਲੋ ਮੀਨਸ ਸਿਰ ਤਾਂ ਨਹੀਂ ਹੁੰਦਾ ਦੇਣਾ, ਪਰ ਕਮ ਸੇ ਕਮ ਉਹਦੇ 'ਚ ਮਾਈਕ ਦੇ ਵਿੱਚ ਇੰਨਾ ਜ਼ਰੂਰ ਕਹਿਣਾ ਚਾਹੀਦਾ ਕਿ ਅੰਮ੍ਰਿਤ ਉਹੀ ਛਕੇ ਜਿਹੜਾ ਸੱਚ 'ਤੇ ਚੱਲ ਸਕਦਾ ਅਤੇ ਦੂਜੇ ਦੀ ਮਦਦ ਕਰ ਸਕਦਾ ਅਤੇ ਨਿੰਦਿਆ ਛੱਡ ਸਕਦਾ, ਅਤੇ ਦੂਜਾ ਬੰਦਾ ਹੋਰ ਕੋਈ ਲਾਈਨ 'ਚ ਨਾ ਲੱਗੇ, ਨਹੀਂ ਤਾਂ ਉਹਨੂੰ ਫਿਰ ਸ਼ਰਾਪ ਲੱਗੂਗਾ। ਇੰਨਾ ਜ਼ਰੂਰ ਕਹਿਣਾ ਚਾਹੀਦਾ ਤਾਂ ਕਿ ਜਿਹੜਾ ਬੰਦਾ ਆਵੇ ਸੋਚ ਸਮਝ ਕੇ ਤਾਂ ਆਵੇ, ਤਾਂ ਕਿ ਜਿਹੜੀ ਪਵਿੱਤਰਤਾ ਤਾਂ ਆਪਣੀ ਸਾਰੀ ਬਣੀ ਰਹੇ। ਕਿਉਂਕਿ ਫੈਸਲਾ ਜਿਹੜਾ ਆਪਣੇ ਸਾਰਾ ਖਾਲਸੇ ਨੇ ਲੈਣਾ ਹੁੰਦਾ। ਆਪਾਂ ਜਾਨੇ ਕਿ ਮੀਨਸ ਜਿਹੜੇ 5 ਪਿਆਰੇ ਆਪਾਂ ਹਰ ਥਾਂ ਹੁੰਦੇ ਅਤੇ ਫੈਸਲੇ ਉਹਨਾਂ ਦੇ ਹੁੰਦੇ। ਜੇ ਉਹਨਾਂ ਦੇ ਵਿੱਚ ਆਪਾਂ ਇੰਨਾ ਗੱਲ ਵੀ ਕਹਿ ਦਈਏ ਕਿ ਅੰਮ੍ਰਿਤ ਉਹੀ ਛਕੇ ਜਿਹਨੇ ਝੂਠ ਨਹੀਂ ਬੋਲਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਥੱਲੇ ਨਹੀਂ ਲਾਉਣਾ, ਅਤੇ ਸਿਰਫ ਭਲਾ ਉਹਦੇ 'ਚ ਹੋਣਾ ਚਾਹੀਦਾ, ਉਹੀ ਬੰਦਾ ਆਵੇ ਨਿਕਲ ਕੇ। ਅਤੇ ਫਿਰ ਜਿਹੜਾ ਖਾਲਸਾ ਤਿਆਰ ਹੋਊਗਾ ਅਤੇ ਫਿਰ ਉਹ ਰੱਬ ਦਾ ਰੂਪ, ਕਿਉਂਕਿ ਭਲਾ ਤਾਂ ਜਿਹੜੇ ਭਲੇ ਵਾਲੇ ਬੰਦੇ ਦਾ ਸਮਾਜ ਚੱਕ ਦਿੰਦੇ ਆ, ਭਲੇ ਵਾਲੇ ਬੰਦੇ ਦਾ ਸਵਰਗ ਬਣਾ ਦਿੰਦੇ ਆ। ਅਤੇ ਉਹਨਾਂ ਨੇ ਜਿੰਨਾ ਵੀ ਗੁਰੂ ਆਪਣੇ ਆ ਉਹਨਾਂ ਨੇ ਕੰਮ ਕੀਤਾ, ਉਹ ਇਸ ਹਿਸਾਬ ਨਾਲ ਹੀ ਕੀਤਾ ਸੀ ਕਿ ਜਿਹੜਾ ਆਪਾਂ ਸਮਾਜ ਨੂੰ ਉੱਤੇ ਚੱਕ ਸਕੀਏ। ਫਿਰ ਰਾਜ ਵੀ ਤਾਂ ਹੀ ਬਣੇ ਨਾ, ਫਿਰ ਹੀ ਉਹ ਮੀਨਸ ਖੜ੍ਹੇ। ਜਦੋਂ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਏ ਫਿਰ ਉਹ 5 ਪਿਆਰੇ ਬਣੇ, ਅਤੇ ਉਹਨਾਂ ਨੇ ਅੱਗੇ ਜਿਹੜੇ ਅੰਮ੍ਰਿਤ ਛਕਾਏ ਉਹਨਾਂ ਦੀ ਊਰਜਾ ਅੱਗੇ ਗਈ, ਜੋ ਉਹਨਾਂ ਦੀ 5 ਪਿਆਰਿਆਂ ਦੀ ਊਰਜਾ ਸੀ ਉਹ ਗਾਂਹ ਗਈ, ਉਹਨਾਂ ਦੀ ਅੱਗੇ ਜਾ ਕੇ ਫਿਰ ਕਿੱਡੇ ਕਿੱਡੇ ਯੋਧੇ ਤਕੜੇ ਆਏ। ਇੰਨੇ ਯੋਧੇ ਤਕੜੇ ਧਰਤੀ 'ਤੇ ਨਹੀਂ ਆਏ ਜਿੰਨੇ ਆਪਣੇ ਸਿੱਖ ਧਰਮ 'ਚ ਆ ਗਏ। ਹਰੀ ਸਿੰਘ ਨਲੂਏ ਦਾ ਵੀ ਆਪਾਂ ਨੂੰ ਸਭ ਨੂੰ ਪਤਾ ਵਾ ਕਿ ਜਿਹੜਾ ਕਿੱਥੋਂ ਤੱਕ ਰਾਜ ਹੋਇਆ, ਅਤੇ ਉਹ ਮੈਂ ਤਾਂ ਹੀ ਆਏ ਕਿ ਜਦੋਂ ਮਰਿਆਦਾ ਪੱਕੀ ਸੀ, ਮਰਿਆਦਾ 'ਚ ਸ਼ਕਤੀ ਹੁੰਦੀ ਆ, ਅਤੇ ਉਹ ਮਰਿਆਦਾ 'ਤੇ ਜਦੋਂ ਚੱਲਦੇ ਆ ਤਾਂ ਫੇਰ ਹੀ ਸ਼ਕਤੀ ਆਉਂਦੀ। ਪਾਠ ਦੀ ਵੀ ਸ਼ਕਤੀ ਇਸ ਤਰ੍ਹਾਂ ਹੀ ਆ।
ਜਿਹੜੀ ਆਪਾਂ ਮੰਤਰ ਦੀ ਗੱਲ ਕਰਦੇ ਹਾਂ, ਸ਼ਬਦ ਦੀ ਗੱਲ ਕਰਦੇ ਹਾਂ, ਸ਼ਬਦ ਦੀ ਸ਼ਕਤੀ ਵੀ ਇਸ ਤਰ੍ਹਾਂ ਹੀ ਹੈ। ਜਦੋਂ ਆਪਾਂ ਸ਼ਬਦ ਪੜ੍ਹਦਾ ਤੇ ਤਾਕਤ ਦੀ ਹਾਜ਼ਰੀ ਹੋ ਗਈ, ਫਿਰ ਜੇ ਤੁਸੀਂ ਕੁਛ ਠੀਕ ਕਰੋਗੇ ਤਾਕਤ ਨੇ ਤੁਹਾਡੇ ਨਾਲ ਠੀਕ ਕਰ ਦੇਣਾ, ਤੇ ਨਹੀਂ ਤਾਂ ਨਹੀਂ ਕਰਨਾ ਕੁਛ। ਉਹ ਤਾਕਤ ਨੇ ਫਿਰ ਆਪਦਾ ਕੰਮ ਕਰਨਾ ਹੀ ਆ। ਇਹ ਜਿਹੜੀ ਡੇਲੀ ਜਿਹੜੀ ਆਪਣੀ ਰੂਟੀਨ ਆ, ਜਿਹੜਾ ਆਪਾਂ ਜਿੰਨੇ ਵੀ ਆਪਾਂ ਪਾਠ ਕਰਦੇ ਹਾਂ ਜਾਂ ਮੰਤਰ ਪੜ੍ਹਦੇ ਹਾਂ, ਤੇ ਉਹਨਾਂ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਆਪਦੀ ਆਸ-ਪਾਸ ਦੀ ਨੈਗੇਟਿਵਿਟੀ ਕੱਟੀਏ। ਨੈਗੇਟਿਵਿਟੀ ਕੱਟਣ ਵਾਸਤੇ ਆਪਾਂ ਜਿਹੜੇ ਪਾਠ ਪੜ੍ਹਿਆ ਜਾਂਦਾ, ਸਾਡੇ ਆਲੇ ਦੁਆਲੇ ਊਰਜਾ ਚੰਗੀ ਆਵੇ। ਚੰਗੀ ਊਰਜਾ ਚੰਗੇ ਸ਼ਬਦ ਪੜ੍ਹ ਕੇ ਆਉਣੀ ਹੈ। ਚੰਗਾ ਸ਼ਬਦ ਆਪਾਂ ਤਾਂ ਪੜ੍ਹਦੇ ਹਾਂ। ਅਤੇ ਜਿਹੜਾ ਆਪਾਂ 8 ਘੰਟੇ ਹੋਰ ਕੰਮ ਕਰਨਾ, ਉਹ ਸਾਡਾ ਕੰਮ ਜਿਹੜਾ ਠੀਕ ਹੋਵੇ, ਭਲੇ ਵਾਲਾ ਹੋਵੇ, ਫਿਰ ਹੀ ਆਪਣੇ ਜਿਹੜੇ ਇਹ ਸ਼ਬਦਾਂ ਦੀ ਸ਼ਕਤੀ ਦਾ ਕੁਛ ਹੋਏਗਾ ਅਸਰ। ਇਸ ਤਰੀਕੇ ਨਾਲ ਇਹ ਹੁਣ ਜਿਹੜੇ ਵਰਡਸ ਆ ਸਾਡੇ, ਉਹ ਆਪਾਂ ਜ਼ਿਆਦਾ ਹੁੰਦੇ ਆ ਜ਼ਿੰਦਗੀ 'ਚ, ਅਤੇ ਸ਼ਬਦ ਆਪਾਂ ਜਿਹੜੇ ਪੜ੍ਹਦੇ ਗੁਰੂ ਦੇ ਜਾਂ ਮੰਤਰ ਪੜ੍ਹਦੇ ਆ, ਉਹ ਘੱਟ ਹੁੰਦੇ ਆ। ਅਤੇ ਪਰ ਜਿਹੜੇ ਇਨਸਾਨ ਮੀਨਜ਼ ਭਲੇ ਵਾਲੇ ਹੁੰਦੇ ਆ, ਉਹਨਾਂ ਦੀ ਤੁਸੀਂ ਜ਼ਿੰਦਗੀ 'ਚ ਦੇਖ ਲਿਓ, ਜੇ ਉਹ ਪਾਠ ਘੱਟ ਵੀ ਕਰਦੇ ਆ ਅਤੇ ਨਹੀਂ ਵੀ ਕਰਦੇ, ਉਹਨਾਂ 'ਤੇ ਕਿਰਪਾ ਰਹੇਗੀ। ਕਿਉਂਕਿ ਉਹ ਮੀਨਜ਼ ਨੈਗੇਟਿਵ ਕੋਈ ਇਹੋ ਜਿਹਾ ਕੁਛ ਕਰਦੇ ਹੀ ਨਹੀਂ ਜਿਹਦੇ ਨਾਲ ਕਿਸੇ ਨੂੰ ਆਹਤ ਹੋਵੇ। ਜਿਹੜਾ ਬੰਦਾ ਆਹਤ ਹੋਵੇ ਜਾਂ ਕਿ ਕਿਸੇ ਨੂੰ ਕੋਈ ਟਾਂਚ ਵੱਜੇ, ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਕਿਸੇ ਸਰੀਰ ਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੋਏ, ਅਤੇ ਉਹਨਾਂ ਦਾ ਫਿਰ ਜਿਹੜਾ ਕਿ ਜੀਵਨ ਹੀ ਇਸ ਤਰ੍ਹਾਂ ਹੁੰਦਾ, ਉਹਨਾਂ ਦਾ ਦਿਮਾਗ ਉੱਚਾ ਹੁੰਦਾ, ਉਹ ਕਿਸੇ ਦਾ ਨੁਕਸਾਨ ਸੋਚਦੇ ਨਹੀਂ। ਅਤੇ ਉਹ ਫਿਰ ਇੱਕ ਜਦੋਂ ਗੁਰਦੁਆਰੇ ਮੱਥਾ ਵੀ ਟੇਕਦੇ ਨੇ ਕਦੇ ਤਾਂ, ਜਾਂ ਮੀਨਜ਼ ਉਹਦਾ ਦਾ ਆਪਣਾ ਜੀਵਨ ਹੀ ਹੈ ਇਸ ਤਰ੍ਹਾਂ ਹੁੰਦਾ, ਅਤੇ ਉਹਨਾਂ ਦੇ ਆਸ-ਪਾਸ ਜਿਹੜੀ ਊਰਜਾ ਆ ਉਹ ਚੰਗੀ ਰਹਿੰਦੀ ਆ। ਓਨਾ ਆਪਾਂ ਮੱਥਾ ਟੇਕਦੇ ਹੀ ਹਾਂ ਜਿੰਨਾ ਕੁ ਉਹਦੇ ਨਾਲ, ਜਿੱਦਾਂ ਗੁਰਦੁਆਰੇ ਆਪਾਂ ਸਾਰੇ ਜਾਂਦੇ ਹੀ ਹਾਂ। ਇਹ ਚੀਜ਼ ਆ ਕਿ ਜੋ ਅਸੀਂ ਸ਼ਬਦ ਮੂੰਹੋਂ ਬੋਲਣਾ, ਜਿਹੜਾ ਸ਼ਬਦ ਆਪਾਂ ਮੂੰਹੋਂ ਬੋਲਣਾ ਹੁੰਦਾ, ਉਹੀ ਸਾਡੇ ਆਲੇ ਦੁਆਲੇ ਤਾਕਤ ਆਉਂਦੀ ਆ। ਜੇ ਅਸੀਂ ਮੂੰਹੋਂ ਸ਼ਬਦ ਨੈਗੇਟਿਵ ਬੋਲਦੇ ਹਾਂ ਤਾਂ ਨੈਗੇਟਿਵ ਤਾਕਤ ਆਉਣੀ ਸ਼ੁਰੂ ਹੋ ਜੂ, ਅਤੇ ਜੇ ਆਪਾਂ ਮੂੰਹੋਂ ਸ਼ਬਦ ਚੰਗਾ ਬੋਲਦੇ ਹਾਂ ਤਾਂ ਚੰਗੀ ਤਾਕਤ ਆਉਣੀ ਸ਼ੁਰੂ ਹੋ ਜੂ। ਮੀਨਜ਼ ਹੁਣ ਕਈ ਤਰ੍ਹਾਂ ਦੇ ਤੁਸੀਂ ਦੇਖੋ ਕਿ ਰਿਚੁਅਲ ਵੀ ਕਰਦੇ ਆ। ਰਿਚੁਅਲ ਹੁੰਦਾ ਵਾ ਕਿ ਇੱਕ ਗਰੁੱਪ ਬਣਾ ਕੇ ਤੁਸੀਂ ਮੀਨਜ਼ ਕੋਈ ਪਾਠ ਕਰਦੇ ਆ ਜਾਂ ਮੰਤਰ ਪੜ੍ਹਦੇ ਆ। ਉਹਦੇ ਵਿੱਚ ਕੀ ਹੁੰਦਾ ਵਾ, ਉਹਦੇ 'ਚ ਜਿਹੜੀ ਧਾਰਨਾ ਵਾ ਮਨ ਦੀ, ਉਹ ਚੰਗੀ ਵੀ ਰੱਖੀ ਜਾਂਦੀ ਆ ਅਤੇ ਮਾੜੀ ਵੀ ਰੱਖੀ ਜਾਂਦੀ ਆ। ਜੇ ਹੁਣ ਕੋਈ ਗਰੁੱਪ ਆ, ਆਪਣੇ ਅੱਡੋ ਅੱਡ ਧਰਮਾਂ ਦੇ ਗਰੁੱਪ ਨੇ, ਉਹਨਾਂ ਨੇ ਧਾਰਨਾ ਰੱਖ ਲਈ ਕਿ ਅਸੀਂ ਕਿਸੇ ਬੰਦੇ ਦੀ ਸਪੋਰਟ ਕਰਦੇ ਹਾਂ, ਜਾਂ ਉੱਥੇ ਉਹਨਾਂ ਨੇ ਆਪਣੇ ਪਾਠ ਮੰਤਰ ਸ਼ੁਰੂ ਕਰਦੇ, ਅਤੇ ਊਰਜਾ ਕੀ ਹੋਏਗੀ, ਉਹ ਸਪੋਰਟ ਵੱਲ ਜਾਣੀ ਸ਼ੁਰੂ ਹੋ ਜਾਏਗੀ, ਅਤੇ ਊਰਜਾ ਜਿਹੜੀ ਸਪੋਰਟ ਕਰੇਗੀ ਫਿਰ। ਅਤੇ ਇਸੇ ਤਰੀਕੇ ਨਾਲ ਜੇ ਮੰਨ ਲਓ ਆਪਣੇ ਜਿਹੜੇ ਹੁਣ ਕੋਈ ਗਰੁੱਪ ਹੀ ਇਸ ਤਰ੍ਹਾਂ ਦਾ ਬਣ ਜੇ, ਅਤੇ ਜਿਸ ਦੀ ਧਾਰਨਾ ਹੀ ਇਹ ਹੋਵੇ ਕਿ ਮੈਂ ਜੀ ਮਤਲਬ ਕਿ ਫਲਾਨੇ ਬੰਦੇ ਦਾ ਨੁਕਸਾਨ ਕਰਨਾ ਆ, ਉਹਨਾਂ ਨੂੰ ਮੈਂ ਥੱਲੇ ਲਾਉਣਾ ਆ, ਅਸੀਂ ਮੀਨਜ਼ ਉੱਤੇ ਹਾਂ, ਅਤੇ ਉਹ ਹੁਣ ਆਪਣਾ ਜਾਵੇ ਤਾਂ ਸੇਵਾ ਵੀ ਦੇ ਆਵੇ, ਤਾਂ ਪਾਠ ਵੀ ਸ਼ੁਰੂ ਕਰਾ ਦੇ, ਅਤੇ ਨਾਲ ਉਹਦੇ ਬੰਦੇ ਵੀ ਖੜ੍ਹ ਜਾਣ, ਇਹ 40-50 ਜਿੱਦਾਂ ਸਿੰਘ ਵੀ ਖੜ੍ਹ ਜਾਣ। ਅਤੇ ਜੇ ਮਨਸ਼ਾ ਉਹਦੀ ਮਾੜੀ ਹੋਈ, ਇਹ ਨਹੀਂ ਗਾ ਕਿ ਉਹ ਮਨਸ਼ਾ ਉਹਦੀ ਪੂਰੀ ਨਹੀਂ ਹੋਣੀ, ਤਾਕਤ ਸਾਰੀ ਉਹਦੇ ਨਾਲ ਖੜ੍ਹ ਜਾਣੀ ਹੈ। ਕਿਉਂਕਿ ਉਹ ਤਾਕਤ ਜਿਹੜੀ ਆ ਆਪਣੇ ਸਰੀਰਾਂ ਦੀ ਹੁੰਦੀ ਆ। ਅਕਾਲ ਪੁਰਖ ਦੀ ਜਿਹੜੀ ਤਾਕਤ ਆ, ਉਹ ਤਾਂ ਸਭ ਕੁਛ ਜਾਣਦੀ ਆ। ਉਹ ਤਾਂ ਉਹਦੇ ਵਾਸਤੇ ਤਾਂ ਫਿਰ ਖੇਡ ਹੈ ਕਿ ਚਲੋ ਜੋ ਤੁਸੀਂ ਕਰਨਾ ਕਰੀ ਜਾਓ, ਫਿਰ ਇਹ ਕਿਹੜਾ ਬਣਿਆ ਰਹਿਣਾ ਸਾਰਾ ਕੁਛ। ਆਖਰ ਤੱਕ ਆਹ ਜੀਵਨ ਜਾਊਗਾ ਅਤੇ ਅਗਲਾ ਜੀਵਨ ਆ ਜਾਊਗਾ, ਉਹ 'ਚ ਜਨਮ ਉੱਥੇ ਹੋ ਜੂ ਜਿੱਥੇ ਕਰਮਾਂ ਦੇ ਹਿਸਾਬ ਨਾਲ, ਜਿਵੇਂ ਆਪਾਂ ਇੱਥੇ ਦੱਸਦੇ ਆਪਾਂ ਨੂੰ ਸਾਰੇ ਕਿ ਇਹ ਚੀਜ਼ ਆ ਕਿ ਜਦੋਂ ਵੀ ਜਿਹੜਾ ਵੀ ਆਪਣੀ ਮਨਸ਼ਾ ਹੁੰਦੀ, ਮਨਸ਼ਾ ਦੇ ਹਿਸਾਬ ਨਾਲ ਕੰਮ ਜਿਹੜੇ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਜਿਨ੍ਹਾਂ 'ਚ ਹਉਮੈ ਆ, ਜਿਨ੍ਹਾਂ ਦੇ ਹੁਣ ਗਰੁੱਪ ਆ, ਉਹ ਇੰਜ ਵੀ ਕਰਦੇ ਆ ਕਿ ਆਹ ਬੰਦਾ, ਉਹ ਬੰਦੇ ਨੇ ਆਹ ਬੋਲਤਾ, ਐਂ ਕਿਵੇਂ ਬੋਲਤਾ। ਜਿਹੜੇ ਬੰਦੇ ਨੇ ਆਹ ਗੱਲ ਕਹਿ ਤੀ, ਸਮਝ ਲਓ ਉਹ ਬੰਦਾ ਹਉਮੈ 'ਚ ਆ, ਉਹ ਆਪਦੇ ਨੂੰ ਉੱਤੇ ਜੇ ਜ਼ਿਆਦਾ ਸਮਝਦਾ, ਅਤੇ ਮੀਨਜ਼ ਉਹ ਉੱਤੇ ਤਾਂ ਹੀ ਸਮਝਦਾ ਕਿਉਂਕਿ ਜਿਹੜੀ ਮਾਇਆ ਹੁੰਦੀ ਆ ਉਹਦੇ ਕੋਲ ਜ਼ਿਆਦਾ ਆ, ਆਪਣਾ ਰੁਤਬਾ ਉੱਚਾ ਆ, ਅਤੇ ਬਾਕੀ ਬੰਦੇ ਜਿਹੜੇ ਊਂ ਲੱਗਦੇ। ਪਰ ਜੇ ਆਪਣਾ ਸਿੱਖ ਇਤਿਹਾਸ ਪੜ੍ਹਿਆ ਜਾਂਦਾ ਪੰਜਾਬ ਦੇ ਵਿੱਚ, ਅਤੇ ਇਹ ਚੀਜ਼ਾਂ ਮਨ ਦੇ ਵਿੱਚ ਵਸਣੀਆਂ ਨਹੀਂ ਸੀ। ਇਹ ਚੀਜ਼ਾਂ ਵਸੀਆਂ ਵੀ ਤਾਂ ਹੀ ਆ ਕਿਉਂਕਿ ਆਪਾਂ ਸਿੱਖ ਇਤਿਹਾਸ ਨਹੀਂ ਪੜ੍ਹਿਆ। ਜਿੱਦਾਂ ਆਪਾਂ ਇੱਕ ਟਾਕ 'ਚ ਗੱਲ ਕੀਤੀ ਸੀ ਕਿ ਬੁੱਕ ਟੈਲਰ ਜਿਹੜਾ ਹੁੰਦਾ, ਇਤਿਹਾਸ ਪੜ੍ਹਨ ਵਾਲਾ,
ਇੱਕ ਹਰ ਪਿੰਡ 'ਚ ਹੋਣਾ ਚਾਹੀਦਾ ਤਾਂ ਕਿ ਉਹ ਇਤਿਹਾਸ ਪੜ੍ਹ ਕੇ ਲਾਈਨ ਟੂ ਲਾਈਨ ਸਾਰੇ ਸੁਣਨ ਬੈਠ ਕੇ। ਅਤੇ ਉਹਦੇ ਨਾਲ ਕੀ ਹੈ ਕਿ ਜਿਹੜਾ ਸਾਡੇ ਮਾਈਂਡ ਨੂੰ ਪਤਾ ਲੱਗੇ ਕਿ ਸਾਡੇ ਗੁਰੂਆਂ ਨੇ ਕਿਸ ਤਰ੍ਹਾਂ ਇਹ ਸਿੱਖ ਧਰਮ ਬਣਾਇਆ। ਆਪਾਂ ਕਹਿੰਦੇ ਗਰੀਬ ਨਹੀਂ ਕੁਛ ਕਰ ਸਕਦਾ, ਅਤੇ ਗੁਰੂਆਂ ਨੇ ਮੀਨਜ਼ ਉਹਨਾਂ ਨੂੰ ਚੁਣਿਆ ਜਿਨ੍ਹਾਂ ਨੇ ਅੱਗੇ ਯੋਧੇ ਬਣਾਤੇ ਅਤੇ ਰਾਜ ਕਾਇਮ ਕਰਤੇ। ਉਹ ਦੱਸ ਕੇ ਗਏ ਆ ਕਿ ਕਿਸ ਤਰੀਕੇ ਨਾਲ ਕਿਹੜੀ ਪਾਵਰ ਕੰਮ ਕਰਦੀ। ਪੈਸੇ ਦਾ ਕੋਈ ਰੋਲ ਨਹੀਂ ਹੈ ਧਰਤੀ 'ਤੇ। ਜੇ ਕੋਈ ਕਹੇ ਮੈਂ ਜ਼ਿਆਦਾ ਉੱਚਾ ਅਤੇ ਪੈਸੇ ਵਾਲਾ, ਉਹ ਤਾਕਤ ਹੀ ਸਭ ਤੋਂ ਉੱਚੀ ਹੈ। ਅਤੇ ਉਹ ਪ੍ਰੈਕਟੀਕਲੀ ਸਾਨੂੰ ਦਿਖਾ ਕੇ ਵੀ ਗਏ ਆ ਸਭ ਕੁਛ ਕਿ ਊਰਜਾ ਕੀ ਆ, ਸ਼ਬਦ ਦੀ ਸ਼ਕਤੀ ਕੀ ਆ। ਇਸ ਤਰੀਕੇ ਨਾਲ ਇਹੀ ਆਪਣੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਕਿ ਜਿਹੜਾ ਵੀ ਕੰਮ ਹੋਵੇ ਭਲੇ ਵਾਸਤੇ ਹੋਵੇ। ਅਤੇ ਜਿਹੜੇ ਬੰਦਿਆਂ 'ਚ ਮੈਂ ਆ ਕਿ ਉਹ ਚਾਹੁੰਦੇ ਆ ਕਿ ਆਪਾਂ ਉੱਤੇ ਮਤਲਬ ਕਿ ਮੈਂ ਪ੍ਰੈਸ਼ਰ ਪਾ ਦਈਏ ਆਪਾਂ ਇੰਨੇ ਜਾਣੇ ਆ, ਅਤੇ ਉਹਨਾਂ ਨੂੰ ਇਹ ਕੰਮ ਕਰਨ ਦਾ ਨਹੀਂ ਕਰਨਾ ਚਾਹੀਦਾ। ਜਿਹੜੇ ਕੋਈ ਹੈ ਤਾਂ ਉਹ ਨਾ ਕਿ ਸੁਸਾਇਟੀ ਆਪਣੀ ਹੋਰ ਡਾਊਨ ਹੋ ਜਾਏਗੀ, ਅਤੇ ਪੜ੍ਹੇ ਲਿਖੇ ਵਰਗ ਆ ਉਹ ਹੋਰ ਡਾਊਨ ਹੋ ਜਾਏਗਾ। ਅਤੇ ਜਿਹੜਾ ਗਿਆਨ ਜਿਹੜਾ ਬੰਦ ਹੀ ਪਿਆ ਵਾ ਇੰਨੇ ਕਈ ਸਾਲਾਂ ਦਾ, ਅਤੇ ਉਹ ਜਿਹੜਾ ਗਿਆਨ ਮਾੜਾ ਮੋਟਾ ਚੱਲ ਰਿਹਾ ਉਹ ਵੀ ਖਤਮ ਹੋ ਜਾਏਗਾ। ਸਾਨੂੰ ਹਮੇਸ਼ਾ ਸਪੋਰਟ ਕਰਨ ਦੇ ਵਿੱਚ ਹੀ ਸਾਰਾ ਜੋ ਵੀ ਆ ਉਹ ਆਪਣਾ ਅੱਗੇ ਵਿਚਾਰ ਦੇਣਾ ਚਾਹੀਦਾ ਕਿ ਜਿਹੜਾ ਸਾਡਾ ਵਿਚਾਰ ਆ, ਇੱਕ ਜਿਹੜੇ ਬੰਦਿਆਂ ਕੋਲ ਗਿਆਨ ਆ ਉਹਨਾਂ ਦੀ ਆਪਾਂ ਸਪੋਰਟ ਕਰੀਏ ਅਤੇ ਸੁਸਾਇਟੀ ਜਿਹੜੀ ਆ ਫੇਰ ਹੀ ਡਿਵੈਲਪ ਹੋਏਗੀ। ਬਾਹਰ ਨੂੰ ਆਪਾਂ ਜਾਂਦੇ ਹੀ ਆ ਸਾਰੇ। ਬਾਹਰ ਹੁਣ ਸਾਨੂੰ ਕਿਉਂਕਿ ਸਾਡੇ 'ਚ ਹੈਗੀ ਆ ਅਨਪੜ੍ਹਤਾ, ਸਾਨੂੰ ਪਤਾ ਨਹੀਂ ਕਿ ਬਾਹਰ ਜਿਹੜਾ ਬਣਿਆ ਕਿਵੇਂ ਆ। ਬਾਹਰ ਤਾਂ ਹੁਣ ਜਿਹੜੇ ਬੰਦੇ ਪੜ੍ਹੇ ਲਿਖੇ ਸੀ ਉਹਨਾਂ ਨੇ ਬਣਾਇਆ, ਜਿਨ੍ਹਾਂ ਨੇ ਗਿਆਨ ਹਾਸਲ ਕੀਤਾ। ਮੀਨਜ਼ ਗਿਆਨ ਹੋਏ ਇੱਕ ਗਿਆਨ ਤਾਂ ਰੱਬ ਦਾ ਆ, ਇੱਕ ਗਿਆਨ ਸਮਾਜ ਨੂੰ ਬਣਾਉਣ ਦਾ ਵੀ ਹੈਗਾ ਨਾ। ਅਤੇ ਬਾਹਰ ਜਾ ਕੇ ਅਸੀਂ ਮਤਲਬ ਕਿ ਆਪਦੇ ਪੰਜਾਬ ਦੀ ਵੀ ਨਿੰਦਿਆ ਕਰ ਦਿੰਦੇ ਹਾਂ। ਇਹ ਸਾਡਾ ਇੰਨਾ ਕੁ ਸਾਡਾ ਕਹਿ ਲਓ ਕਿ ਲੈਵਲ ਆ ਕਿ ਆਪਾਂ ਇਹ ਵੀ ਨਹੀਂ ਸੋਚਦੇ ਕਿ ਅਸੀਂ ਹੁਣ ਜਿਹੜੇ ਦੇਸ਼ 'ਚ ਬੈਠੇ ਹਾਂ ਦੱਸ ਉਹਦਾ ਹੀ ਆ, ਉਹਨੂੰ ਆਪਾਂ ਫਿਰ ਮਾੜਾ ਕਹਿ ਦਈਏ, ਪੰਜਾਬ ਨੂੰ ਹੀ ਮਾੜਾ ਕਹਿ ਦਈਏ ਬਾਹਰ ਜਾ ਕੇ। ਅਤੇ ਇਹ ਵੀ ਨਹੀਂ ਆਪਾਂ ਦੇਖਦੇ ਕਿ ਜਿਹੜਾ ਉਹ ਬਣਾਇਆ ਉਹ ਕਿਸੇ ਹੋਰ ਨੇ ਬਣਾਇਆ। ਅਤੇ ਉੱਥੇ ਜਾ ਕੇ ਇਹ ਵੀ ਕਹਿ ਦਿੰਦੇ ਹਾਂ ਕਿ ਪੜ੍ਹੇ ਲਿਖਿਆਂ ਨੂੰ ਕੀ ਪਤਾ, ਅਤੇ ਪੜ੍ਹੇ ਲਿਖਿਆਂ ਨੇ ਸਾਰਾ ਕੁਛ ਬਣਾਇਆ ਹੁੰਦਾ। ਇੰਨਾ ਸਾਡਾ ਗਿਆਨ ਡਾਊਨ ਚੱਲਿਆ ਗਿਆ। ਜੇ ਇਤਿਹਾਸ ਪੜ੍ਹਿਆ ਹੁੰਦਾ ਅਤੇ ਜਾਣਿਆ ਹੁੰਦਾ ਅਤੇ ਆਪਣੇ ਤਾਕਤ ਰਹਿਣੀ ਸੀ। ਕਿਉਂਕਿ ਜਿਹੜੇ ਸਕੂਲ ਦੇ ਵਿੱਚ ਤਾਂ ਹੁਣ ਹਰ ਕੋਈ ਜਾਂਦਾ ਨਹੀਂ। ਸਕੂਲ ਜਿਹੜੇ ਚੰਗੇ ਉਹ ਵੀ ਹੁਣ ਹੀ ਆਏ ਆ, ਪਹਿਲਾਂ ਸਕੂਲ ਵੀ ਹੈ ਨਹੀਂ ਸੀ ਕੋਈ। ਅਤੇ ਪਰ ਇਤਿਹਾਸ ਜਿਹੜਾ ਸੀ ਉਹਦਾ ਉੱਚਾ ਪੱਧਰ ਸੀ। ਇਤਿਹਾਸ ਜੇ ਇੱਕ ਵਾਰ ਇਹ ਰੀਤ ਚੱਲੀ ਹੁੰਦੀ ਹੈ, ਸਾਰਿਆਂ ਦੇ ਦਿਮਾਗ 'ਚ ਊਰਜਾ ਹੋਣੀ ਸੀ ਅਤੇ ਸਾਰਾ ਕੁਛ ਠੀਕ ਹੋਣਾ ਸੀ। ਅਤੇ ਕਿਸੇ ਨੇ ਬਾਹਰ ਵੀ ਨਹੀਂ ਸੀ ਜਾਣਾ ਅਤੇ ਆਪਣਾ ਪੰਜਾਬ ਵੀ ਬਾਹਰਲੇ ਮੁਲਕ ਦੇ ਬਰਾਬਰ ਹੋਣਾ ਸੀ। ਕਿਉਂਕਿ ਚੀਜ਼ ਬਣਨ ਦਾ ਹੀ ਆ। ਉੱਥੇ ਬਿਲਡਿੰਗਾਂ ਵਾ ਅਤੇ ਆਪਣੇ ਇੱਥੇ ਬਿਲਡਿੰਗਾਂ ਬਣ ਜਾਣਗੀਆਂ। ਉੱਥੇ ਜੇ ਰੋਡਸ ਉੱਚੀਆਂ ਵਾ ਅਤੇ ਸਾਡੇ ਰੋਡਸ ਜਿਹੜੀਆਂ ਵਧੀਆ ਬਣ ਜਾਣਗੀਆਂ। ਅਤੇ ਆਪਾਂ ਨੂੰ ਜ਼ਿੰਮੇਵਾਰੀ ਦਾ ਪਤਾ ਲੱਗ ਜਾਏਗਾ। ਜੇ ਆਪਾਂ ਇਤਿਹਾਸ ਪੜ੍ਹਿਆ ਹੁੰਦਾ ਤਾਂ ਜ਼ਿੰਮੇਵਾਰੀ ਦਾ ਪਤਾ ਲੱਗਦਾ ਕਿ ਜ਼ਿੰਮੇਵਾਰੀ ਸਾਡੀ ਹੈ ਕੀ। ਦਿਮਾਗ 'ਚ ਜੋ ਹੁੰਦਾ ਆਪਾਂ ਉਹੀ ਕਰਦੇ ਹਾਂ। ਆਪਾਂ ਪਿਛਲੀਆਂ ਟਾਕਸ ਵਿੱਚ ਇਹ ਗੱਲ ਕੀਤੀ ਹੋਈ ਆ। ਸਾਡੇ ਬ੍ਰੇਨ ਦੇ ਵਿੱਚ ਗੱਲ ਹੀ ਇਹ ਆ ਕਿ ਆਪਾਂ ਦੂਜੇ ਨੂੰ ਦੱਬਣਾ ਕਿਵੇਂ ਆ। ਅਤੇ ਪਰ ਇਹ ਗੱਲਾਂ ਬਾਹਰਲੇ ਮੁਲਕ 'ਚ ਨਹੀਂ ਚੱਲਦੀਆਂ। ਇਸ ਕਰਕੇ ਉਹ ਮੁਲਕ ਡਿਵੈਲਪ ਖੜ੍ਹੇ ਨੇ। ਉਹ ਬੰਦੇ ਨੂੰ ਛਾਂਟ ਕੇ ਰੱਖਦੇ ਨੇ ਉੱਤੇ, ਜਿਹੜਾ ਬੰਦਾ ਜ਼ਿੰਮੇਵਾਰੀ ਵਾਲਾ ਹੋਵੇ। ਅਤੇ ਜ਼ਿੰਮੇਵਾਰੀ ਵਾਲੇ ਬੰਦੇ ਹਮੇਸ਼ਾ ਜ਼ਿੰਮੇਵਾਰੀ ਵਾਲਾ ਹੀ ਕੰਮ ਕਰਨਗੇ, ਸਮਾਜ ਨੂੰ ਸਪੋਰਟ ਕਰਨਗੇ, ਜਿਹੜੇ ਨੌਜਵਾਨ ਆ ਉਹਨਾਂ ਨੂੰ ਸਪੋਰਟ ਕਰਨਗੇ, ਅਤੇ ਦੇਸ਼ ਆਪਣਾ ਜਿਹੜਾ ਸਮਾਜ ਆ, ਆਪਣੀ ਸਟੇਟ ਆ, ਉਹ ਚੰਗਾ ਹੀ ਅੱਗੇ ਡਿਵੈਲਪਮੈਂਟ ਹੋਏਗੀ। ਇਹੋ ਚੀਜ਼ਾਂ ਦੇਖੋ, ਸਾਰਾ ਇਹਨਾਂ ਦਾ ਜਿਹੜਾ ਇਨਡਾਇਰੈਕਟਲੀ ਜਿਹੜਾ ਕਨੈਕਸ਼ਨ ਆ ਉਹ ਸਾਰਾ ਸ਼ਬਦਾਂ ਅਤੇ ਮੰਤਰਾਂ ਨਾਲ ਹੀ ਆ। ਕਿਉਂਕਿ ਸ਼ਬਦ ਜੋ ਆਪਾਂ ਪੜ੍ਹਦੇ ਹਾਂ ਉਹਦਾ ਆਪਾਂ ਮਤਲਬ ਨਹੀਂ ਸਮਝਦੇ, ਇਸ ਕਰਕੇ ਸਾਡੇ 'ਚ ਸੋਝੀ ਨਹੀਂ ਆਉਂਦੀ। ਅਤੇ ਜੋ ਆਪਾਂ ਦਿਨ 'ਚ ਬੋਲਦੇ ਹਾਂ 8 ਘੰਟੇ, ਉਹਦਾ ਸਾਨੂੰ ਪਤਾ ਨਹੀਂ ਕਿ ਉਹ ਵੀ ਇੱਕ ਸ਼ਬਦ ਦਾ ਰੂਪ ਹੀ ਆ। ਜੋ ਅਸੀਂ 8 ਘੰਟੇ ਬੋਲਣਾ ਆ, ਉਹਨੇ ਸਾਰੀ ਜੋ ਆਪਾਂ ਮਾੜਾ ਬੋਲਾਂਗੇ, ਨਿੰਦਿਆ ਕਰਾਂਗੇ, ਸਾਰੀ ਜਿਹੜੀ ਮਾੜੀ ਤਾਕਤ ਆ ਉਹ ਸ਼ਬਦ ਨੇ, ਜਿਹੜੇ ਸਾਡੇ ਸ਼ਬਦ ਨੇ ਮੂੰਹ ਦੇ, ਸਾਡੇ ਵਿਚਾਰ ਨੇ, ਉਹਨਾਂ ਨੇ ਉਹ ਖਿੱਚ ਲੈਣੀ ਆ। ਅਤੇ ਉਹ ਫਿਰ ਸਾਡੇ ਆਲੇ ਦੁਆਲੇ ਨੈਗੇਟਿਵਿਟੀ ਆ ਜਾਣੀ, ਕਿਸੇ 'ਚ ਕੋਈ ਵਿਚਾਰ ਨਹੀਂ ਰਹਿਣਾ ਚੰਗਾ। ਇਸ ਕਰਕੇ ਜਿਹੜੇ ਸ਼ਬਦ ਆ ਜਦੋਂ ਵੀ ਇਹ ਪੜ੍ਹਨੇ ਆ, ਇਹਨਾਂ ਦੀ ਵਿਆਖਿਆ ਪਹਿਲਾਂ ਪੰਜਾਬੀ 'ਚ ਲਿਖਣੀ ਜ਼ਰੂਰੀ ਆ ਤਾਂ ਕਿ ਸਾਨੂੰ ਇਹ ਚੀਜ਼ ਦਾ ਪਤਾ ਹੋਵੇ ਆਪਾਂ ਪੜ੍ਹ ਕੀ ਰਹੇ ਹਾਂ। ਅਤੇ ਸਾਡਾ ਜਿਹੜਾ ਗਿਆਨ ਵੀ ਉਹਦੇ ਨਾਲ ਵਧੇਗਾ ਜੇ ਆਪਾਂ ਵਿਆਖਿਆ ਪੜ੍ਹਾਂਗੇ ਤਾਂ। ਇਹ ਚੀਜ਼ਾਂ ਸਮਾਜ ਨੂੰ ਠੀਕ ਕਰਨ ਵਾਸਤੇ ਹੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਅੱਜ ਸ਼ਬਦ ਅਤੇ ਮੰਤਰ ਦਾ। ਇਸੇ ਕਰਕੇ ਆਪਾਂ ਗੱਲ ਕੀਤੀ ਆ ਕਿ ਆਪਾਂ ਐਵੇਂ ਹੀ ਜੇ ਪੜ੍ਹੀ ਜਾਈਏ ਐਵੇਂ ਤਾਂ ਫਿਰ ਪਿਛਲੇ ਇੰਨੇ ਸਾਲ ਲੰਘ ਗਏ। ਤੁਸੀਂ ਦੇਖ ਲਓ ਕਿਸੇ ਨੇ ਕੀ ਹਾਸਲ ਕਰ ਲਿਆ। ਆਖਿਰਕਾਰ ਪੰਜਾਬ ਛੱਡ ਕੇ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਛੱਡ ਕੇ ਚਲੇ ਗਏ।
ਜਿਹੜੇ ਹਜ਼ਾਰ ਪਾਠ ਕਰਦੇ ਸੀ। ਜੇ ਐਂ ਪੜ੍ਹਨ ਨਾਲ ਕੋਈ ਸ਼ਕਤੀ ਹੁੰਦੀ ਤਾਂ ਫਿਰ ਉਹਨਾਂ ਨੇ ਕਾਹਤੋਂ ਛੱਡ ਕੇ ਜਾਣਾ ਸੀ। ਫਿਰ ਤੋਂ ਇੱਥੇ ਰਹਿੰਦੇ, ਇੱਥੇ ਬਿਲਡਿੰਗਾਂ ਵੱਡੀਆਂ ਖੜੀਆਂ ਹੁੰਦੀਆਂ, ਮੀਨਾਰਾਂ ਬਣਦੀਆਂ ਅਤੇ ਲੋਕ ਇੱਥੇ ਆਉਂਦੇ ਆਪਣੇ ਬਾਹਰਲੇ ਮੁਲਕ ਦੇ। ਗੁਰੂ ਨੇ ਸਾਨੂੰ ਜਿਹੜਾ ਗਿਆਨ ਹਾਸਲ ਕਰਨ ਨੂੰ ਕਿਹਾ ਵਾ, ਗਿਆਨ 'ਤੇ ਚੱਲਣ ਨੂੰ ਕਿਹਾ ਸੀ, ਉਹ ਨਹੀਂ ਕੋਈ ਚੱਲਿਆ, ਸਾਰੇ ਹਉਮੈ 'ਚ ਤੁਰ ਪਏ। ਇਸ ਕਰਕੇ ਅੱਜ ਆਪਣੀ ਇਹ ਗੱਲਬਾਤ ਆਪਾਂ ਇੰਨੀ ਕਰਾਂਗੇ। ਮੇਨ ਜਿਹੜਾ ਆਪਣਾ ਮਕਸਦ ਇਹੀ ਸੀ ਕਿ ਸ਼ਬਦ ਅਤੇ ਮੰਤਰ ਦੇ ਬਾਰੇ ਗੱਲ ਕਰੀਏ, ਕਿ ਸ਼ਬਦ ਜਿਹੜੇ ਆਪਾਂ ਪੜ੍ਹਦੇ ਹਾਂ ਉਹ ਠੀਕ ਪੜ੍ਹੀਏ, ਜਿਹੜੇ ਆਪਣੇ ਮੂੰਹ ਦੇ ਸ਼ਬਦ ਆ ਜਿਹੜੇ ਉਹ ਆਪਾਂ ਠੀਕ ਪੜ੍ਹੀਏ, ਅਤੇ ਜਿਹੜੇ ਗੁਰੂ ਦੇ ਸ਼ਬਦ ਆ ਉਹਨੂੰ ਆਪਾਂ ਸਮਝੀਏ, ਤਾਂ ਕਿ ਆਪਣੇ ਜੀਵਨ 'ਚ ਵੀ ਬਦਲਾਅ ਆ ਸਕੇ ਅਤੇ ਆਪਾਂ ਇੱਥੇ ਸਭ ਕੁਝ ਬਣਾ ਸਕੀਏ। ਇਸ ਦੇ ਨਾਲ ਹੀ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।